PC24 RETV ਦੇ ਅੱਜ ਦੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਡੇ ਨਾਲ 1 ਘੰਟਾ ਜੁੜਾਂਗੇ। ਸਾਡੇ ਨਾਲ 11 ਕੁ ਵਜੇ ਗੁਰਲੀਨ ਔਜਲਾ ਜਿਹੜੇ ਕਿ 4ਵੇ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੇ, ਉਹ ਸਾਡੇ ਨਾਲ ਕੋਈ ਇਮੀਗ੍ਰੇਸ਼ਨ ਬਾਰੇ ਅਪਡੇਟ ਸ਼ੇਅਰ ਕਰਨਗੇ। ਉਹਨਾਂ ਨੇ ਪਹਿਲਾਂ ਵੀ ਬਹੁਤ ਚੰਗੀਆਂ ਅਪਡੇਟ ਸ਼ੇਅਰ ਕੀਤੀਆਂ ਅਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਸਰਾਹਿਆ। ਉਹਨਾਂ ਕੋਲ ਕਿੰਨੇ ਹੀ ਫੋਨ ਉਹਦੇ ਮੁਤਲਕ ਚਲੇ ਗਏ। ਤੋ ਇਮੀਗ੍ਰੇਸ਼ਨ ਬਾਰੇ ਲੇਟੈਸਟ ਖਬਰ ਜਾਣਨ ਲਈ ਤੁਸੀਂ ਸਾਡੇ ਪ੍ਰੋਗਰਾਮ ਜ਼ਰੂਰ ਜੁੜਿਓ। ਸਾਡਾ ਇਹ ਪ੍ਰੋਗਰਾਮ YouTube ਦੇ ਉੱਤੇ ਇਸ ਵਕਤ ਨਸ਼ਰ ਕੀਤਾ ਜਾ ਰਿਹਾ ਹੈ। ਤੁਸੀਂ ਕਿਰਪਾ ਕਰਕੇ ਸਾਡੇ YouTube ਚੈਨਲ ਨੂੰ PC24 RETV ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਇਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਅਤੇ ਸਾਨੂੰ ਇੱਕ ਭਰਵਾਂ ਹੁੰਗਾਰਾ ਦਿਓ। ਪ੍ਰੋਗਰਾਮ ਦੇ ਵਿੱਚ ਅਸੀਂ ਇਨਫਲੇਸ਼ਨ ਦੀ ਗੱਲ ਕਰਾਂਗੇ। ਇਨਫਲੇਸ਼ਨ ਬਾਰੇ ਹੁਣ ਐਕਸਪਰਟਸ ਜਿਹੜੇ ਹੈਗੇ ਆ ਉਹਨਾਂ ਦੇ ਡਿਫਰੈਂਟ ਓਪੀਨੀਅਨਸ ਹੈ। ਇੱਕ ਓਪੀਨੀਅਨ ਇਹਦੇ ਬਾਰੇ ਵੀ ਚਰਚਾ ਕਰ ਰਿਹਾ ਹੈ ਕਿ ਕੀ ਇਹ ਬਹੁਤ ਅਰਲੀ ਹੈ ਲੋ ਇਨਫਲੇਸ਼ਨ ਨੂੰ ਸੈਲੀਬ੍ਰੇਟ ਕਰਨਾ, ਕਿ ਸਾਨੂੰ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ। ਉਹਦੇ ਬਾਰੇ ਵੀ ਚਰਚਾ ਕੀਤੀ ਜਾਏਗੀ। ਤਕਰੀਬਨ 11 ਕੁ ਵਜੇ ਅਸੀਂ ਆਪਣੇ ਜਿਹੜੇ ਸਪੋਂਸਰਸ ਹੈਗੇ ਆ ਉਹਨਾਂ ਦੇ ਸੁਨੇਹੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਤੇ ਇਸੇ ਤਰ੍ਹਾਂ ਸਾਡਾ ਪ੍ਰੋਗਰਾਮ 11:30 ਵਜੇ ਸਮਾਪਤੀ ਵੱਲ ਵਧੇਗਾ। ਪ੍ਰੋਗਰਾਮ ਨੂੰ ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ, ਸੱਜਣਾਂ ਨੂੰ, ਦਰਸ਼ਕਾਂ ਨੂੰ, ਜੇ ਤੁਸੀਂ ਅੱਜ ਆਪਣਾ ਜਨਮ ਦਿਨ ਮਨਾ ਰਹੇ ਹੋ, ਸਾਲਗਿਰਾ ਮਨਾ ਰਹੇ ਹੋ, ਤੁਹਾਡੇ ਘਰ ਬੱਚਾ ਕੋਈ ਜਨਮ ਲਿਆ ਕਿਸੇ ਨੇ, ਤੁਸੀਂ ਆਪਣੇ ਮਕਾਨ ਦੀ ਕਲੋਜ਼ਿੰਗ ਕੀਤੀ ਹੈ, ਤੁਸੀਂ ਆਪਣੀ ਜਿਹੜੀ ਇਨਕਮ ਹੈਗੀ ਆ ਉਹਨੂੰ ਪ੍ਰੋਟੈਕਟ ਕਰ ਲਿਆ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ, ਤੁਹਾਨੂੰ ਅਸੀਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ। ਬੜੇ ਘੱਟ ਲੋਕ ਨੇ ਜਿਹੜੇ ਕਿ ਇੰਸ਼ੋਰੈਂਸ ਬਾਰੇ ਸੋਚਦੇ। ਸਾਡੇ ਨਾਲ ਇੰਸ਼ੋਰੈਂਸ ਕੰਪਨੀਆਂ ਤੋਂ ਜਿਹੜੇ ਪ੍ਰੋਫੈਸ਼ਨਲ ਹੈਗੇ ਆ ਜੁੜਦੇ ਨੇ ਮੰਗਲਵਾਰ ਨੂੰ ਅਤੇ ਸ਼ਨੀਵਾਰ ਨੂੰ। ਤੁਸੀਂ ਉਹਨਾਂ ਦੇ ਨਾਲ ਕੋਈ ਗੱਲਬਾਤ ਕਰਨੀ ਹੋਏ ਤਾਂ ਸਾਨੂੰ ਤੁਸੀਂ ਸਟੂਡੀਓ 'ਚ ਕਾਲ ਕਰ ਸਕਦੇ ਹੋ। ਫੋਨ ਨੰਬਰ ਸਾਡੇ ਇੱਥੇ ਲੱਗੇ ਹੈ ਜੀ, 647 956 1020, 647 815 18। ਇੱਥੇ ਕਾਲ ਕਰ ਸਕਦੇ ਹਾਂ ਅਤੇ ਤੁਹਾਡੇ ਅਸੀਂ ਜਿਹੜੇ ਸਵਾਲ ਹੈਗੇ ਆ ਉਹਨਾਂ ਨੂੰ ਲਾਈਵ ਸਕਰੀਨ 'ਤੇ ਲੈਣ ਦੀ ਕੋਸ਼ਿਸ਼ ਕਰਾਂਗੇ। ਜ਼ਿੰਦਗੀ ਇੱਕ ਇਹੋ ਜਿਹੀ ਬੁਝਾਰਤ ਹੈ ਜਿਹਨੂੰ ਬੁਝਦੇ ਰਾਜੇ ਮਹਾਰਾਜੇ ਸ਼ਹਿਨਸ਼ਾਹ ਚਲੇ ਗਏ। ਇਹਦੇ ਨਾਲੋਂ ਚੰਗਾ ਨਹੀਂ ਕਿ ਆਪਾਂ ਬੁਝਾਰਤ ਦੇ ਚੱਕਰ 'ਚ ਨਾ ਪੈ ਕੇ ਜ਼ਿੰਦਗੀ ਨੂੰ ਇੱਕ ਨੋਰਮਲ ਤਰੀਕੇ ਨਾਲ ਹੀ ਗੁਜ਼ਾਰੀਏ। ਜੋ ਸਾਨੂੰ ਲੱਗਦਾ ਕਿ ਸਾਡਾ ਕੰਮ ਕਮਿਊਨਿਟੀ ਵਾਸਤੇ ਬਿਹਤਰ ਹੋ ਸਕਦਾ, ਅਸੀਂ ਕਿਉਂ ਨਾ ਉਹ ਕਰੀਏ। ਸਭ ਤੋਂ ਛੋਟਾ ਜਿਹੜਾ ਕੰਮ ਹੈਗਾ ਜਿਹਦੇ 'ਚ ਕੋਈ ਐਫਰਟ ਹੀ ਨਹੀਂ ਲੱਗਦਾ, ਪਰ ਜਿਹੜਾ ਕਮਿਊਨਿਟੀ ਵਾਸਤੇ ਬੜਾ ਹੀ ਇੰਪੋਰਟੈਂਟ ਹੋ ਸਕਦਾ, ਉਹ ਹੈਗਾ ਕਿ ਤੁਸੀਂ ਸੜਕਾਂ 'ਤੇ, ਪਾਰਕਾਂ ਦੇ ਵਿੱਚ, ਪਲਾਜ਼ਿਆਂ ਵਿੱਚ ਗੰਦ ਪਾਉਣਾ ਛੱਡ ਦਿਓ। ਤੁਸੀਂ ਯਕੀਨ ਨਹੀਂ ਕਰਨਾ ਕਿ ਇੰਨਾ ਕਰਨ ਦੇ ਨਾਲ ਜੇ ਅਸੀਂ ਆਪਣੀ ਸੋਸ਼ਲ ਰਿਸਪੋਂਸੀਬਿਲਿਟੀ ਲੈ ਕੇ ਚੱਲੀਏ ਕਿ ਵੀ ਅਸੀਂ ਗੰਦ ਨਹੀਂ ਪਾਉਣਾ, ਤੁਸੀਂ ਲੱਖਾਂ ਡਾਲਰ ਜਿਹੜੇ ਹੈ ਸਿਟੀਜ਼ ਦੇ ਬਚਾ ਸਕਦੇ ਹੋ, ਜਿਹੜੇ ਕਿ ਉਹਨਾਂ ਐਮਪਲੋਈਜ਼ ਨੂੰ ਪੇ ਕਰਨੇ ਪੈਂਦੇ ਆ ਜਿਹੜੇ ਫਿਰ ਉਹ ਚੀਜ਼ਾਂ ਨੂੰ ਚੱਕਦੇ। ਜੇ ਅਸੀਂ ਇਹਨੂੰ ਆਪਣੀ ਜ਼ਿੰਮੇਵਾਰੀ ਲੈ ਕੇ ਕਰੀਏ ਤਾਂ ਤਿਨਕਾ ਕਰਕੇ ਕਦੋਂ ਗਰਾਊਂਡ ਸਾਫ਼ ਹੋ ਜਾਣਾ ਪਤਾ ਹੀ ਨਹੀਂ ਲੱਗਣਾ। ਛੋਟੀ ਜੀ ਗੱਲ ਆ, ਅਸਰ ਬਹੁਤ ਵੱਡਾ। ਇਹਨੂੰ ਅਜਮਾ ਕੇ ਦੇਖੋ। ਕੋਈ ਚੀਜ਼ ਗਿਰ ਜਾਵੇ ਜਾਂ ਕਾਰ ਚਲਾਉਂਦੇ ਤੁਹਾਡੇ 'ਚ ਫੀਲਿੰਗ ਆਉਂਦੀ ਕਿ ਯਾਰ ਹੁਣ ਲਾਈਟਾਂ ਹੋ ਗਈਆਂ, ਮੈਂ ਚੁੱਪ ਕਰਕੇ ਥੱਲੇ ਰੱਖ ਦੇਣਾ ਆਪਣੀ ਜਿਹੜੀ ਟਰੇ ਟਿਮ ਹਾਰਟਨ ਤੋਂ ਲੈ ਕੇ ਆ ਜੀ, ਖਾ ਪੀ ਤਾਂ ਲਿਆ, ਹੁਣ ਕਾਰ 'ਚ ਗੰਦੀ ਲੱਗਦੀ ਹੈ। ਜੇ ਤੁਹਾਡੀ ਕਾਰ 'ਚ ਉਹ ਚੀਜ਼ ਗੰਦੀ ਲੱਗਦੀ ਹੈ ਅਤੇ ਤੁਸੀਂ ਜਿੱਥੇ ਸਿੱਟ ਰਹੇ ਹੋ ਉੱਥੇ ਕਿਹੜਾ ਉਹਨੇ ਫੁੱਲ ਉਗਾ ਦੇਣੇ। ਇਸ ਕਰਕੇ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਸੋਸ਼ਲ ਰਿਸਪੋਂਸੀਬਿਲਿਟੀ ਨੂੰ ਸਮਝੋ। ਇਹ ਮੇਰਾ ਨਹੀਂ, ਕਿਸੇ ਹੋਰ ਦਾ ਨਹੀਂ, ਇਹ ਤੁਹਾਡਾ ਵੀ ਪਲੈਨਟ ਹੈ, ਸੰਸਾਰ ਸਾਰਾ ਤੁਹਾਡਾ। ਇਹਦੀ ਸੰਭਾਲ ਕਰਨੀ ਤੁਹਾਡੇ ਹੱਥ। ਇਨਫਲੇਸ਼ਨ ਦੀ ਗੱਲ ਜੇ ਕਰੀਏ ਤਾਂ ਅਸੀਂ ਸਾਰਿਆਂ ਨੇ ਉਹ 'ਤੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ ਕਿ ਭਾਈ ਇਨਫਲੇਸ਼ਨ ਹੁਣ ਜਿਹੜੀ ਹੈ 5.9% ਆ ਗਈ ਐਜ਼ ਕੰਪੇਅਰ ਟੂ ਪ੍ਰੀਵੀਅਸ ਈਅਰ। ਖੁਸ਼ੀ ਦੀ ਗੱਲ ਤਾਂ ਹੈਗੀ ਹੈ ਕਿਉਂਕਿ ਕੋਈ ਚੀਜ਼ ਘਟੀ ਤਾਂ ਦੇਖੀ ਹੈ ਨਾ।
ਹੁਣ ਉਮੀਦ ਇਹ ਹੈ ਕਿ ਬੈਂਕ ਆਫ ਕੈਨੇਡਾ ਵੀ ਸ਼ਾਇਦ ਰੇਟ ਘਟਾ ਦੇਵੇ। ਬੜੀ ਚੰਗੀ ਗੱਲ ਹੈ ਜੀ, ਸੋਚ ਮਾੜੀ ਨਹੀਂ ਗਈ, ਸੋਚ ਚੰਗੀ ਹੈ। ਹੁਣ ਜਿਹੜੇ ਇਕੋਨੋਮਿਸਟ ਹੈਗੇ ਆ ਉਹਨਾਂ ਦੀ ਜਿਹੜੀ ਸੋਚ ਆ ਉਹ ਸਾਡੇ ਨਾਲੋਂ ਵੱਖਰੀ। ਕੀ ਉਹ 100% ਠੀਕ ਹੋ ਸਕਦੇ ਆ? ਕਦੇ ਨਹੀਂ ਹੋ ਸਕਦੇ। ਕੀ ਉਹ 100% ਗਲਤ ਹੋ ਸਕਦੇ ਆ? ਨਹੀਂ ਗਲਤ ਹੋ ਸਕਦੇ। ਕਿਧਰੇ ਵਿੱਚ ਵਿਚਾਲੇ ਜਿਹੜੀ ਆ ਉਹ ਗੱਲ ਥੋੜ੍ਹੀ ਬਹੁਤੀ ਸੈਂਸ ਬਣਾਉਂਦੀ। ਠੀਕ ਹੈ, ਹੁਣ ਉਹ ਕਹਿੰਦੇ ਆ, ਮੇਰੇ ਸਾਹਮਣੇ ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਲੇਟੈਸਟ ਰਿਪੋਰਟ ਖੁੱਲੀ ਪਈ ਹੈ। ਉਹ ਕਹਿੰਦੇ ਆ ਜੀ ਸਰਫੇਸ ਦੇ ਉੱਤੇ, ਬਾਹਰੀ ਤੌਰ ਦੇ ਉੱਤੇ, ਜਿਹਨੂੰ ਕਹਿ ਲਈਏ ਆਪਾਂ ਕਿ ਬਾਹਰੀ ਤੌਰ ਦੇ ਉੱਤੇ ਜਿਹੜੀ ਜਨਵਰੀ ਦੀ ਇਨਫਲੇਸ਼ਨ ਰੇਟ ਆਇਆ ਉਹ ਬਈ ਅਸੀਂ ਉਹਨੂੰ ਹਰਾਤਾ, ਅਸੀਂ ਜਿੱਤ ਪ੍ਰਾਪਤ ਕਰ ਲਈ, ਬੱਲੇ ਬੱਲੇ ਜਿੰਦਾਬਾਦ ਬੈਂਕ ਆਫ ਕੈਨੇਡਾ। ਠੀਕ ਹੈ, ਪਰ ਜਿਹੜੇ ਖੁਰਾਕਾਂ ਦੀਆਂ ਕੀਮਤਾਂ, ਖਾਣੇ ਦੀਆਂ ਕੀਮਤਾਂ ਤੇ ਮੌਰਗੇਜ ਇੰਟਰਸਟ ਕਾਸਟ ਜਿਹੜੇ ਵਧੇ ਹੋਏ ਹੈ, ਉਹ ਜਿਹੜੇ ਹੈ ਤੁਹਾਡੇ ਜਿਹੜੇ ਘਰ ਦੇ ਵਿੱਚ ਪੈਸਾ ਆਉਂਦਾ ਹੈ ਉਹਨੂੰ ਵੱਡਾ ਚੱਕ ਮਾਰ ਰਹੇ ਕਿ ਨਹੀਂ ਮਾਰ ਰਹੇ? ਠੀਕ ਹੈ, ਠੀਕ ਆ, ਅਸੀਂ ਇਨਫਲੇਸ਼ਨ ਜਿਹੜੀ ਆ 8.1 ਤੋਂ ਸਿੱਟਣੀ ਥੱਲੇ ਸ਼ੁਰੂ ਕੀਤੀ ਸੀਗੀ। ਜਦੋਂ ਇਹ ਯੁੱਧ ਸ਼ੁਰੂ ਹੋਇਆ ਇਨਫਲੇਸ਼ਨ ਦੇ ਨਾਲ, 8.1 ਤੋਂ ਘਟਦੇ ਅਸੀਂ ਹੁਣ 5.9 ਤੇ ਆ ਗਏ। ਬੜੀ ਵਧੀਆ ਗੱਲ ਹੈ। ਪਰ ਦੂਸਰੇ ਪਾਸੇ ਇਹ ਵੀ ਨਾ ਭੁੱਲੀਏ ਕਿ ਜਿਹੜੀ ਖੁਰਾਕ, ਜਿਹੜੀ ਫੂਡ ਦੇ ਉੱਤੇ ਖਰਚਾ ਹੈ, ਜਿਹੜਾ ਮੌਰਗੇਜ ਦੀ ਕਾਸਟ ਵਧੀ ਹੈ, ਇਹ ਤੁਹਾਡੇ ਜੇਬ ਦੇ ਵਿੱਚ ਜਿਹੜੇ ਪੈਸੇ ਪਏ ਆ ਉਹਨੂੰ ਵੱਡਾ ਚੱਕ ਮਾਰ। ਠੀਕ ਹੈ, ਉਹ ਕਿਹੜੇ ਖਾਤੇ ਜਾਣਾ? ਜਿਹੜਾ ਸਾਲਾਨਾ ਵਾਧਾ ਹੈਗਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਦਾ, ਉਹ 5.9% ਤੇ ਆਇਆ। ਇਹ ਪਹਿਲੀ ਵਾਰੀ ਹੈ ਜੀ ਕਿ ਪਿਛਲੀ ਫਰਵਰੀ ਤੋਂ ਕਿ ਇਹ 6% ਤੋਂ ਥੱਲੇ ਚਲਾ ਗਿਆ। ਪਿਛਲੇ ਸਾਲ ਜਦੋਂ ਯੂਕਰੇਨ ਦੀ ਤੇ ਰਸ਼ੀਆ ਦੀ ਜੰਗ ਸ਼ੁਰੂ ਹੋਈ ਹੈ, ਉਸ ਵੇਲੇ ਵੀ ਇਹ 5.7 ਸੀ। ਕੋਈ ਜ਼ਿਆਦਾ ਵੱਡਾ ਫਰਕ ਨਹੀਂ ਸੀ ਪਿਆ। ਥੋੜ੍ਹਾ ਬਹੁਤਾ ਨੇੜੇ ਤੇੜੇ ਆਪਾਂ ਗੱਲ ਕੀਤੀ, ਉਹਦੇ ਨੇੜੇ ਤੇੜੇ ਸੀਗਾ 5.7 ਤੇ 5.9 ਦੇ ਵਿੱਚ ਕੋਈ ਇੰਨਾ ਵੱਡਾ ਫਰਕ ਨਹੀਂ ਪਿਆ। ਤੇ ਉਹ ਜਿਹੜਾ ਇਸ ਵਕਤ 5.9 ਤੇ ਅਸੀਂ ਆ ਗਏ ਆ, ਉਹ ਕਹਿੰਦੇ ਜੀ ਬੜੀ ਖੁਸ਼ੀ ਦੀ ਗੱਲ ਆ, ਪਹਿਲੀ ਵਾਰੀ ਅਸੀਂ 6 ਨੂੰ ਤੋੜਦੇ। ਉਹ ਬਾੜਾ ਸ਼ੂਜ਼ ਵਾਲਾ ਪ੍ਰਾਈਸ ਦੇਖਿਆ 9.99। ਵੈਸੇ ਇੱਥੇ ਸ਼ਾਪਿੰਗ ਪਲਾਜ਼ਾ ਵੀ ਇਹੀ ਟ੍ਰੈਂਡ ਆ, 11.99, 12.99, 13 ਨਹੀਂ ਕਹਿਣਾ ਉਹਨੇ, 14.99, 15 ਨਹੀਂ ਕਹਿਣਾ ਉਹਨੇ। ਉਹ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ। ਉਹ ਕਹਿੰਦੇ ਜਿਹੜੇ ਅਬਜ਼ਰਵਰ ਹੈਗੇ ਆ, ਜਿਹੜੇ ਇਹਨੂੰ ਦੇਖ ਰਹੇ ਆ ਤੇ ਨਜ਼ਰ ਰੱਖੀ ਬੈਠੇ ਆ, ਉਹ ਕਹਿੰਦੇ ਆ ਜਿਹੜਾ ਪ੍ਰੈਸ਼ਰ ਪ੍ਰਾਈਸ ਦੇ ਉੱਤੇ ਕਈ ਹੋਰ ਥਾਵਾਂ ਤੇ ਹੈਗਾ ਉਹ ਵਧਿਆ, ਖਾਸ ਕਰਕੇ ਮੌਰਗੇਜ ਦੇ ਉੱਤੇ ਤੇ ਗਰੋਸਰੀ ਉੱਤੇ। ਗਰੋਸਰੀ ਉੱਤੇ ਬਹੁਤ ਜ਼ਿਆਦਾ ਵਧਿਆ, ਆਪਣਾ ਮੀਟ, ਫਰੋਜ਼ਨ ਮੀਟ ਤੇ ਬਹੁਤ ਜ਼ਿਆਦਾ ਵਧਿਆ। ਸੋ ਇਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਹੁਣ ਜਿਹੜੀ ਮੌਰਗੇਜ ਕਾਸਟ ਦੀ ਗੱਲ ਕੀਤੀ ਜਾਂਦੀ ਹੈ, ਉਹ ਕਹਿੰਦੇ ਇਹ ਮੌਰਗੇਜ ਕਾਸਟ ਤੇ ਬੜੀ ਵਧੀ ਹੋਈ, ਪਰ ਜਿਹੜੀ ਸ਼ੈਲਟਰ ਪ੍ਰਾਈਸ ਹੈਗੇ ਆ ਉਹ ਘਟ ਗਏ। ਉਹਦੇ ਸੰਬੰਧ 'ਚ ਗੱਲ ਕੀਤੀ ਗਈ ਹੈ ਕਿ ਜਿਹੜਾ ਮੌਰਗੇਜ ਇੰਟਰਸਟ ਕਾਸਟ ਜਿਹੜਾ ਉਹ ਵੱਧ ਰਿਹਾ, ਲਗਾਤਾਰ ਵੱਧ ਰਿਹਾ। ਠੀਕ ਹੈ, ਗਿਵਨ ਦਾ ਕਰੰਟ ਹਾਈ ਰੇਟ ਐਨਵਾਇਰਨਮੈਂਟ, ਦ ਮੌਰਗੇਜ ਇੰਟਰਸਟ ਕਾਸਟ ਇੰਡੈਕਸ ਵਾਜ਼ ਅਪ। ਆਪਾਂ ਇੱਕ ਪਰਸੋਂ ਵੀ ਗੱਲ ਕੀਤੀ ਸੀ, ਕੱਲ੍ਹ ਵੀ ਗੱਲ ਕੀਤੀ ਸੀ ਕਿ 21.2% ਇਹ ਪਿਛਲੇ ਸਾਲ ਨਾਲੋਂ ਵੱਧ ਗਿਆ। ਮੌਰਗੇਜ ਇੰਟਰਸਟ ਕਾਸਟ ਇੰਡੈਕਸ MSCI ਮਾਈਕੀ, ਠੀਕ ਹੈ, ਅਪ ਫਰੋਮ ਅ ਪੇਸ ਆਫ 18% in December. This was the largest increase since 1982 as per Statistics Canada ਦੀ ਰਿਪੋਰਟ। ਠੀਕ ਹੈ, ਓਵਰਆਲ ਸ਼ੈਲਟਰ ਪ੍ਰਾਈਸ ਜਿਹੜੇ ਹੈ ਉਹ ਵਧੇ ਹੈ, ਪਰ ਇੱਦਾਂ ਨਹੀਂ ਵਧੇ, ਇੱਦਾਂ ਵਧੇ ਹੈ, ਮਤਲਬ ਥੋੜ੍ਹੇ ਹਲਕੇ ਵਧੇ ਹੈ, ਰਾਕਟ ਵਾਂਗ ਉੱਪਰ ਨਹੀਂ ਗਏ, ਥੋੜ੍ਹੇ ਜਿਹੇ ਇਨਕਲਾਈਨ ਗਏ, ਭਾਵੇਂ 5 ਡਿਗਰੀ ਦਾ ਐਂਗਲ ਕਿਉਂ ਨਾ ਲੈ ਕੇ ਗਏ ਹੁਣ। ਸੋ ਦੇ ਜਸਟ ਵੈਂਟ ਅਪ, ਨੋਟ ਲਾਈਕ ਦਿਸ ਬਟ ਲੈਟਸ ਸੇ ਲਾਈਕ ਦਿਸ। ਠੀਕ ਹੈ, ਪਹਿਲਾਂ ਇੱਦਾਂ ਜਾ ਰਹੇ ਸੀ, ਹੁਣ ਇਹ ਇੱਦਾਂ ਜਾ ਰਹੇ। ਉਹ ਕਹਿੰਦੇ ਆ ਕਿ ਜਿਹੜੀ ਸਲੋਅਰ ਗਰੋਥ ਇਨ ਹੋਮ ਓਨਰਸ ਰਿਪਲੇਸਮੈਂਟ ਕਾਸਟ ਆ, ਜਿਹੜੀ ਕਿ 4.3% ਤੇ ਆਈ ਹੈ, ਜਿਹੜੀ ਕਿ ਰਿਲੇਟਿਡ ਟੂ ਕਾਸਟ ਆਫ ਨਿਊ ਹੋਮਸ ਐਂਡ ਅਦਰ ਓਨਡ ਅਕੋਮੋਡੇਸ਼ਨ ਐਕਸਪੈਂਸ ਜਿਹੜੇ ਹੈ 1.1% ਵਧੇ ਹੈ, ਜਿਹਦੇ 'ਚ ਕਿ ਰੀਅਲ ਸਟੇਟ ਕਮਿਸ਼ਨਸ ਆ ਜਾਂਦੀਆਂ ਤੇ ਇਹਨਾਂ ਕਰਕੇ।
ਸ਼ੈਲਟਰ ਕਾਸਟ ਜਿਹੜੀ ਹੈ ਇਹਨਾਂ ਕਰਕੇ ਘਟੀ ਹੈ, ਜਿਹੜੇ ਆਪਣੇ ਮਤਲਬ ਗਰੋਥ ਘਟੀ ਹੈ, ਇੱਕਦਮ ਉੱਪਰ ਨਹੀਂ ਗਈ, ਥੱਲੇ ਆਈ ਹੈ। ਠੀਕ ਹੈ, ਜਿਹੜੇ ਰੈਂਟ ਤੇ ਮੌਰਗੇਜ ਇੰਟਰਸਟ ਕਾਸਟ ਜਿਹੜੀ ਹੈ ਉਹ ਹਲੇ ਪੂਰੀ ਐਕਸਲਰੇਸ਼ਨ 'ਚ ਚੱਲ ਰਹੀ ਹੈ, ਉਹ ਰੁਕ ਨਹੀਂ ਰਹੀ, ਉਹ ਜਿਹੜੀ ਹੈ ਤੁਹਾਡੀ ਪੂਰੀ ਸਪੀਡ ਉਹਨੇ ਚੱਕੀ ਹੋਈ ਹੈ। ਤਕਰੀਬਨ 20-22% ਦੇ ਨੇੜੇ ਤੇੜੇ ਇਹ ਡਾਟਾ ਆ ਕੇ ਰੁਕਿਆ ਹੋਇਆ। ਸੋ ਹੁਣ ਇਹ ਗੱਲ ਕਰਦੇ ਆ ਕਿ ਜਿਹੜੀ ਇਹ ਅਨਾਊਂਸਮੈਂਟ ਆਈ ਹੈ, ਬਈ ਕਮਾਲ ਹੋ ਗਈ, ਵੱਟ ਕੱਢ ਦਿੱਤੇ ਯਾਰ, ਬੈਂਕ ਆਫ ਕੈਨੇਡਾ ਦਾ ਇਨਫਲੇਸ਼ਨ ਦੀ ਕਮਰ ਤੋੜ ਕੇ ਰੱਖ ਦਿੱਤੀ ਹਾਂਜੀ, ਹੁਣ ਤੇ ਚੀਜ਼ਾਂ ਜਿਹੜੀਆਂ ਸਸਤੀਆਂ ਹੋ ਜਾਣਗੀਆਂ। ਠੀਕ ਹੈ ਭਾਈ, ਇੱਕ ਪਾਸੇ ਘੱਟ ਹੋਣਗੇ, ਦੂਜੇ ਪਾਸੇ ਵੱਧ ਜਾਣਗੇ, ਇਹ ਤਾਂ ਤਾਣਾ ਬਾਣਾ ਚੱਲਦਾ ਹੀ ਰਹਿਣਾ। ਮਾਰਕੀਟ ਜਿਹੜੀਆਂ ਨੇ ਉਹਨਾਂ ਨੇ ਬੜੀ ਤੇਜ਼ੀ ਨਾਲ ਰਿਐਕਟ ਕੀਤਾ ਕਿ ਭਾਈ ਇਨਫਲੇਸ਼ਨ ਘਟ ਗਈ, ਸਾਰਿਆਂ ਨੇ ਕੀਤਾ, ਅਸੀਂ ਵੀ ਕੀਤਾ। ਇਹ ਤਾਂ ਹੁਣ ਡਿਫਰੈਂਟ ਐਂਗਲਸ ਆ, ਅਸੀਂ ਇਹਦੇ ਨਾਲ ਮੰਨੀਏ ਇਹਨਾਂ ਨੂੰ ਜਾਂ ਨਾ ਮੰਨੀਏ ਤਾਂ ਸਾਡਾ ਆਪਣਾ ਪ੍ਰਿਵਿਲੇਜ ਆ ਨਾ। ਠੀਕ ਹੈ, ਇਹ ਕਹਿੰਦੇ ਸੌਫਟਰ ਦੈਨ ਐਕਸਪੈਕਟਿਡ month over month CPI growth rate as well as de-accelerating year over year gauges। ਸਕੋਸ਼ੀਆ ਬੈਂਕ ਦੇ ਇੱਕ ਇਕੋਨੋਮਿਸਟ ਹੈਗੇ ਆ ਡੈਰੇਕ ਹੋਲਟ, ਸਕੋਸ਼ੀਆ ਬੈਂਕ ਦੇ, ਠੀਕ ਹੈ ਜੀ, ਉਹ ਕਹਿੰਦੇ ਆ ਕਿ ਉਹ ਨਹੀਂ ਸਮਝਦੇ ਕਿ ਜਨਵਰੀ ਦੀ ਇਨਫਲੇਸ਼ਨ ਰਿਪੋਰਟ ਜਿਹੜੀ ਆ ਇੰਨੀ ਇਨੋਸੈਂਟ ਲੱਗਦੀ ਹੈ ਜਿੰਨੀ ਹੋਣੀ ਚਾਹੀਦੀ ਆ, ਉਹ ਨਹੀਂ ਹੈਗੀ। ਠੀਕ ਹੈ, ਉਹ ਕਹਿੰਦੇ ਆ ਵੀ ਆਪਾਂ ਐਂ ਕਰੀਏ, ਜਿਹੜਾ ਪਿਛਲੇ ਸਾਲ ਦੇ ਨਾਲ ਹੁਣ ਕੀ ਹੋਇਆ ਉਹਨੂੰ ਆਪਾਂ ਥੋੜ੍ਹਾ ਜਿਹਾ ਛੱਡ ਦਈਏ, ਉਹ ਐਡਾ ਵੱਡਾ ਕਹਿੰਦੇ ਕਹਾਣੀ ਨਹੀਂ ਗੀ। ਅਤੇ ਦੂਸਰੀ ਗੱਲ ਇਹ ਹੈ ਕਿ 1 ਸਾਲ ਪਹਿਲਾਂ ਰਸ਼ੀਆ ਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ। ਠੀਕ ਹੈ, ਉਹਦੇ ਕਰਕੇ ਤੁਹਾਡੀ ਸਪਲਾਈ ਚੇਨ ਅਫੈਕਟ ਹੋਈ, ਚੀਜ਼ਾਂ ਦੇ ਕੀਮਤਾਂ ਵੱਧ ਗਈਆਂ, ਉਹ ਸਮਝ ਆ ਗਈ ਕਹਿੰਦੇ ਗੱਲ। ਦੂਸਰੀ ਗੱਲ ਇਹ ਹੈ ਕਿ ਟ੍ਰਿਮਡ ਮੀਨ ਐਂਡ ਵੇਟਡ ਮੀਡੀਅਨ CPI measures of core inflation held firm at 3.7% month over month seasonally adjusted annual rate SAAR and 3.6% month over month in January। ਠੀਕ ਹੈ ਜੀ, ਤੋ ਇਹਦੇ ਨਾਲ ਹੁਣ ਕੀ ਹੋਇਆ ਕਿ ਇਹ ਨਵੰਬਰ ਦੇ ਨਾਲੋਂ ਉੱਪਰਲੀਆਂ ਰੀਡਿੰਗ ਸੀ। ਨਵੰਬਰ ਦੇ ਵਿੱਚ ਕੋਈ ਇਹ 3% ਥੱਲੇ ਗਈ, ਪਰ ਦਸੰਬਰ ਤੇ ਜਨਵਰੀ ਦੇ ਵਿੱਚ ਇਹ ਗਈਆਂ ਜੀ 3.6 ਤੇ 3.7। ਠੀਕ ਹੈ, ਇਹ ਰੀਡਿੰਗਾਂ ਜਿਹੜੀਆਂ ਨੇ ਇਹ ਕਹਿੰਦੇ ਆ ਇਹ ਜ਼ਿਆਦਾ ਇੰਪੋਰਟੈਂਟ ਨੰਬਰਸ ਨੇ ਸੋਚਣ ਵਾਸਤੇ, ਓਪੀਨੀਅਨ ਬਣਾਉਣ ਵਾਸਤੇ, ਸੈਲੀਬ੍ਰੇਟ ਕਰਨ ਵਾਸਤੇ। ਠੀਕ ਹੈ, ਸੋ ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਦੇ ਆਰ ਫਾਸਟਰ ਰੀਡਿੰਗਸ ਦੈਨ ਇਨ ਨਵੰਬਰ ਵੈਨ ਦੇ ਬੋਥ ਡਿਪਡ ਟੂਵਰਡ 3% ਬਟ ਨਾਟ ਬਾਈ ਦੈਟ ਮਚ ਐਂਡ ਦੇ ਆਰ ਸਟਿਲ ਕੂਲਰ ਦੈਨ early last year when the rates were running at double that and more। The bottom line ਕਹਿੰਦੇ ਆ ਕਿ ਆ ਜਿਹੜੀ rates of core inflation at the margin are cooler but not cool। ਉਸ ਤੋਂ ਇਲਾਵਾ ਮਾਰਕ ਡਿਜ਼ੋਰਮੇ ਪ੍ਰਿੰਸੀਪਲ ਇਕੋਨੋਮਿਸਟ ਐਟ ਡੈਜ਼ਾਰਡਨ, ਉਹਨਾਂ ਨੇ ਵੀ ਇਹ ਕਿਹਾ ਕਿ ਇਨਫਲੇਸ਼ਨ ਇੰਡੀਕੇਟਰਸ ਆਰ ਮੂਵਿੰਗ in the right direction with January's reading being one of the most optimistic since the start of our current inflationary predicament। Inflation is still a country mile away from 2%, a country mile away। I don't understand what it means, but this is what it says। We are encouraged by the continued easing of multiple measures of core inflation, although it's far too early to declare victory। So ਡੈਰੇਕ ਹੋਲਟ ਤੇ ਦੂਸਰੇ ਮਾਰਕ ਡਿਜ਼ੋਰਮੇ, ਇਹਨਾਂ ਦੋਨਾਂ ਨੇ ਇਹ ਕਿਹਾ ਵੀ ਸੈਲੀਬ੍ਰੇਟ ਨਾ ਕਰੋ ਹਲੇ। ਠੀਕ ਹੈ, ਇਹ ਵੱਡਾ ਫੇਸ ਹੈ, ਇਹ ਕਹਿੰਦੇ ਜੀ ਬੈਨਰ ਹੈ ਤੁਹਾਡੇ ਸਾਹਮਣੇ, ਪਰ ਜਿਹੜਾ ਥੁੱਕ ਤੁਹਾਨੂੰ ਲੱਗਾ ਹੋਇਆ ਉਹ ਦੂਸਰੇ ਪਾਸੇ ਲੱਗਾ ਹੋਇਆ। ਵੀ ਆਰ ਐਨਕਰੇਜਡ ਬਾਈ ਦ ਕੰਟੀਨਿਊਡ ਈਜ਼ਿੰਗ ਆਫ ਮਲਟੀਪਲ ਮੈਜਰਸ, ਕਈ ਚੀਜ਼ਾਂ ਜਿਹੜੀਆਂ ਨੇ ਉਹ ਸੌਫਟ ਹੋ ਰਹੀਆਂ। ਸੌਫਟ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਉਹ ਥੱਲੇ ਡਿੱਗ ਗਈਆਂ। ਸੌਫਟ ਹੋਣ ਦਾ ਮਤਲਬ ਇਹ ਹੈ ਕਿ ਵੀ ਪਹਿਲਾਂ ਐਨ ਵੱਧਦੀਆਂ ਸੀਗੀਆਂ, ਹੁਣ ਥੋੜ੍ਹਾ ਜਿਹਾ ਘਟ ਗਈਆਂ,
ਜਿਹੜੀ ਚੀਜ਼ ਪਹਿਲਾਂ ਇੱਕ ਦਿਨ 'ਚ ਹੁੰਦੀ ਸੀ ਹੁਣ 6 ਦਿਨ 'ਚ ਹੁੰਦੀ ਹੈ, ਉਹਨੂੰ ਹੀ ਉਹ ਕਹਿ ਦਿੰਦੇ ਆ ਕਿ ਇਹ ਸੌਫਟ ਹੋ ਗਈ। ਠੀਕ ਹੈ, ਯਾਦ ਰੱਖਿਓ, ਸਾਡੇ ਨਾਲ ਤੁਸੀਂ ਕਿਸੇ ਵੀ ਪਲੇਟਫਾਰਮ ਥਰੂ ਰੀਚ ਆਊਟ ਕਰ ਸਕਦੇ ਹੋ। ਤੁਸੀਂ ਭਾਵੇਂ ਸਾਡੀ ਵੀਡੀਓ YouTube ਤੇ ਦੇਖ ਰਹੇ ਹੋ, ਟਵਿੱਟਰ ਤੇ ਦੇਖ ਰਹੇ ਹੋ, ਫੇਸਬੁੱਕ ਤੇ ਦੇਖ ਰਹੇ ਹੋ ਜਾਂ ਲਿੰਕਡਇਨ ਤੇ ਦੇਖ ਰਹੇ ਹੋ, ਤੁਸੀਂ ਹਰ ਥਾਂ ਤੋਂ ਸਾਡੇ ਨਾਲ ਕਨੈਕਸ਼ਨ ਮੇਨਟੇਨ ਕਰ ਸਕਦੇ ਹੋ। ਅਸੀਂ ਆਪਣੇ ਆਪ ਨੂੰ ਇੱਦਾਂ ਐਡਜਸਟ ਕੀਤਾ ਹੋਇਆ। ਵਾਪਸ ਚੱਲਦੇ ਹਾਂ ਜੀ ਆਪਾਂ ਰਿਪੋਰਟ ਦੇ ਉੱਤੇ। ਹੁਣ ਕਹਿੰਦੇ ਆ ਕਿ ਇਹਦਾ ਕੀ ਰਿਜ਼ਲਟ ਹੋਊਗਾ, ਕੀ ਇਹਦਾ ਅਸਰ ਪਊਗਾ ਬੈਂਕ ਆਫ ਕੈਨੇਡਾ ਦਾ ਜਿਹੜਾ ਅਗਲਾ ਡਿਸੀਜ਼ਨ ਹੋਣਾ। ਤੁਹਾਨੂੰ ਪਤਾ ਕਿ ਬੈਂਕ ਆਫ ਕੈਨੇਡਾ ਦੀ ਜਿਹੜੀ ਗਵਰਨਿੰਗ ਕਾਉਂਸਲ ਆ ਉਹ ਵੀ ਹਲੇ ਡਿਵਾਈਡਡ ਆ ਕਿ ਭਾਈ ਜਿਹੜੇ ਪਹਿਲੇ ਰੇਟ ਸੀਗੇ ਉਹਨਾਂ ਦਾ ਪੂਰਾ ਅਸਰ ਤੇ ਆ ਲੈਣ ਦਈਏ। ਹਲੇ ਉੱਥੇ ਨਹੀਂ ਸਾਨੂੰ ਪਤਾ ਲੱਗਾ ਕਿ ਅਸੀਂ ਕਿੱਧਰ ਨੂੰ ਤੁਰੇ ਜਾਂਦੇ ਹਾਂ। ਹੁਣ ਦੂਸਰੇ ਪਾਸੇ ਦੀ ਗੱਲ ਕੀਤੀ ਜਾ ਰਹੀ ਹੈ। ਉਹ ਕਹਿੰਦੇ ਆ the Bank of Canada's next rate decision on March 8 will take into consideration the latest inflation figures along with employment figures released last week. ਪਿਛਲੇ ਵੀਕ ਜਿਹੜੀ ਰਿਪੋਰਟ ਆਈ ਸੀਗੀ ਬੈਂਕ ਆਫ ਸਟੈਟਿਸਟਿਕਸ ਕੈਨੇਡਾ ਦੀ, ਉਹਦੇ ਹਿਸਾਬ ਨਾਲ 1,50,000 ਜੌਬਸ ਐਡ ਕੀਤੀਆਂ ਗਈਆਂ। 1,50,000 ਜੌਬਸ ਜਨਵਰੀ 'ਚ ਐਡ ਹੋਈਆਂ। ਤੇ ਇਹ ਜਿਹੜੀ ਵੱਡੇ ਤੌਰ ਤੇ ਜਿਹੜੀਆਂ ਜੋਬਾਂ ਐਡ ਹੋਈਆਂ ਉਹਨਾਂ ਦਾ ਏਜ ਗਰੁੱਪ ਸੀਗਾ 25 ਸਾਲ ਤੋਂ 54 ਸਾਲ ਤੱਕ। ਕੋਈ 1 ਲੱਖ ਜੌਬਾਂ ਜਿਹੜੀਆਂ ਨੇ ਐਡ ਹੋਈਆਂ, 0.8% ਇਨਕਰੀਜ਼ ਹੋਇਆ। ਇਹ ਕਹਿੰਦੇ ਆ ਕਿ ਜੈਂਡਰ ਦੇ ਵਿੱਚ ਇਕੁਅਲੀ ਡਿਵਾਈਡਡ ਸੀ ਬਿਟਵੀਨ ਮੇਲ ਐਂਡ ਫੀਮੇਲ। ਠੀਕ ਹੈ, ਐਮਪਲੋਇਮੈਂਟ ਜਿਹੜੀ ਹੈ 1% ਵਧੀ ਹੈ ਇਹਨਾਂ ਦੇ ਵਿੱਚ ਜਿਹੜੇ ਬੰਦੇ 55 ਸਾਲ ਤੋਂ ਉੱਪਰ ਦੀ ਉਮਰ ਦੇ। ਦੇਖੋ ਕਿੰਨੀ ਮਾੜੀ ਗੱਲ ਹੈ, 55 ਸਾਲ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਲੋਕੀ 58 ਸਾਲ 'ਚ ਰਿਟਾਇਰ ਹੁੰਦੇ ਸੀ। ਹੁਣ ਸ਼ਾਇਦ ਉਹਦੀ ਥੋੜ੍ਹੀ ਬਹੁਤੀ 2 ਕੁ ਸਾਲ ਉਮਰ ਵੱਧ ਗਈ ਹੈ, ਪਰ 58 ਸਾਲ 'ਚ ਕਿੱਥੇ ਦਾ ਰਿਟਾਇਰਮੈਂਟ ਬਾਰੇ ਗੱਲਾਂ ਹੁੰਦੀਆਂ ਸਨ ਅਤੇ ਕਿੱਥੇ ਹੁਣ ਕਹਾਣੀ ਇਹ ਚੱਲ ਰਹੀ ਹੈ ਕਿ 55 ਸਾਲ ਤੋਂ ਉੱਪਰ ਜਿਹੜੇ ਇੰਪਲੋਇਜ਼ ਨੇ ਉਹਨਾਂ ਦੇ ਵਿੱਚ 1% ਵਾਧਾ ਦੱਸਿਆ ਗਿਆ, ਜਿਹੜਾ ਕਿ ਤਕਰੀਬਨ 43,000 ਦੇ ਕਰੀਬ। ਤੇ ਜਿਹੜੇ 15 ਤੋਂ 24 ਸਾਲ ਦੇ ਉਮਰ ਦੇ ਵਿੱਚ ਐਮਪਲੋਈਜ਼ ਆ ਉਹਨਾਂ ਦੇ ਵਿੱਚ ਖਾਸ ਫਰਕ ਨਹੀਂ ਪਿਆ। ਇਹ ਡੇਟਾ ਸਟੈਟਿਸਟਿਕਸ ਕੈਨੇਡਾ ਵੱਲੋਂ ਰਿਲੀਜ਼ ਕੀਤਾ ਗਿਆ ਸੀਗਾ ਇਹ 10 ਫਰਵਰੀ ਨੂੰ। ਠੀਕ ਹੈ ਜੀ, ਜਿਹੜੀਆਂ ਸਭ ਤੋਂ ਜ਼ਿਆਦਾ ਐਮਪਲੋਇਮੈਂਟ ਇਨਕਰੀਜ਼ ਹੋਈ ਸੀ ਉਹ ਹੋਈ ਸੀ ਓਨਟਾਰੀਓ ਦੇ ਵਿੱਚ 63,000, ਫਿਰ ਕੁਬੈਕ ਦੇ ਵਿੱਚ 47,000, ਫਿਰ ਅਲਬਰਟਾ ਦੇ ਵਿੱਚ 21,000। employment declined in Newfoundland and Labrador by 2,300 which was about 1%। ਇਹ ਜਿਹੜਾ ਜ਼ਿਕਰ ਆ, ਜਦੋਂ ਮੈਂ ਗੱਲ ਕਰਦਾ ਨਾ ਕਿ ਜਦੋਂ ਤੁਸੀਂ ਕੋਈ ਪਲੈਨਿੰਗ ਕਰਨੀ ਹੈ ਤੇ ਸਿਰਫ ਇੱਕ ਡਾਟਾ ਦੇਖ ਕੇ ਤੁਸੀਂ ਐਨਾਲਾਈਜ਼ ਨਹੀਂ ਕਰ ਸਕਦੇ ਕਿ ਯਾਰ ਇਨਫਲੇਸ਼ਨ ਘਟ ਗਈ ਹੁਣ ਮਕਾਨ ਖਰੀਦ ਲਓ। ਤੁਹਾਨੂੰ ਹੋਰ ਵੀ 36 ਚੀਜ਼ਾਂ ਦੇਖਣੀਆਂ ਪੈਣੀਆਂ। ਐਮਪਲੋਇਮੈਂਟ ਸਿਨੈਰੀਓ ਕੀ ਹੈ, ਤੁਹਾਨੂੰ ਤਾਂ ਆਪਣੇ ਬਾਰੇ ਜ਼ਿਆਦਾ ਪਤਾ। ਸੋ ਬੇਸਿਕਲੀ ਇਹ ਕਿਹਾ ਜਾ ਰਿਹਾ ਕਿ ਜਦੋਂ ਬੈਂਕ ਆਫ ਕੈਨੇਡਾ ਨੇ ਅਗਲਾ ਪਾਲਿਸੀ ਰੇਟ ਡਿਸੀਜ਼ਨ ਰਿਲੀਜ਼ ਕਰਨਾ, ਉਹਨੇ ਇਨਫਲੇਸ਼ਨ ਰੀਡਿੰਗ ਚੈੱਕ ਕਰਨੀ ਹੈ, ਉਹਨੇ ਐਮਪਲੋਇਮੈਂਟ ਜਿਹੜੀ ਹੈ ਉਹ ਡੇਟਾ ਐਨਾਲਾਈਜ਼ ਕਰਨਾ। The Bank of Canada has now received 2 very different signals from the month of January। ਉਹ ਕਹਿੰਦੇ ਆ ਕਿ ਜਿਹੜੀ ਐਡੀ ਸਟਰੋਂਗ ਐਮਪਲੋਇਮੈਂਟ ਆ, ਮਤਲਬ ਹੈ ਕਿ ਹੋਰ ਕੰਮ ਦੀ ਜ਼ਰੂਰਤ ਹੈਗੀ। More work may be needed by the Bank of Canada। On the other hand, the January inflation data, along with signs of easing wage gains, imply the painful medicine of sharply higher interest rates is having its desired effect। ਠੀਕ ਹੈ ਜੀ, ਜਿਹੜੀ ਰੇਟ ਜਿਹੜੀ ਹੈਗੀ ਆ ਉਹ ਜਿਹੜੇ ਰੇਟਾਂ ਦਾ ਅਸਰ ਕਹਿੰਦੇ ਹੁਣ ਪੈਣਾ ਸ਼ੁਰੂ ਹੋ ਰਿਹਾ ਹੈ। ਠੀਕ ਹੈ, painful medicine of sharply higher interest rates is having its desired impact। The bank has stressed that to ditch the current plan to pause rate hikes, it needs an accumulation of evidence that inflation isn't cooperating। ਠੀਕ ਹੈ, ਉਹ ਕਹਿੰਦੇ ਵੀ ਜੇ ਅਸੀਂ
ਇਹ ਰੇਟ ਇਨਕਰੀਜ਼ ਨੂੰ ਰੋਕਣਾ ਹੈ, ਸਾਨੂੰ ਐਵੀਡੈਂਸ ਚਾਹੀਦਾ ਕਿ ਜਿਹੜੇ ਸਾਰੇ ਫੈਕਟਰ ਹੈਗੇ ਆ ਇਨਫਲੇਸ਼ਨ ਦੇ ਨਾਲ, ਐਕੂਮੂਲੇਸ਼ਨ ਆਫ ਐਵੀਡੈਂਸ ਜਿਹੜਾ ਦੈਟ ਇਨਫਲੇਸ਼ਨ ਇਜ਼ਨਟ ਕੋਆਪਰੇਟਿੰਗ। ਉਹਨਾਂ ਨੇ ਕਿਹਾ ਕਿ ਇਟ ਜਸਟ ਮਾਈਟ ਬੀ ਏਬਲ ਟੂ ਅਵੋਇਡ ਐਨੀ ਫਰਦਰ ਰੇਟ ਇਨਕਰੀਜ਼, ਹੋ ਸਕਦਾ ਰੇਟ ਇਨਕਰੀਜ਼ ਨਾ ਹੋਏ। ਬਟ ਐਜ਼ ਬੈਂਕ ਆਫ Canada Governor Tiff Macklem confirmed in testimony to Parliament last week, the bank stands ready to abandon a rate hike pause should inflation prove sticky and fail to return to 2% target। ਜੇ ਹੁਣ ਆਪਾਂ ਇਹਦੇ ਕੰਟੈਕਸਟ ਦੇ ਵਿੱਚ ਆਪਾਂ ਉਹਦੀ ਗੱਲ ਕਰੀਏ ਕਿ ਜਿਹੜਾ ਸਟ੍ਰੈਸ ਟੈਸਟ ਆ ਕਿ ਉਹ ਵੀ ਉੱਥੇ ਦਾ ਉੱਥੇ ਖੜਾ ਰਹੂਗਾ, ਹੋ ਸਕਦਾ ਖੜਾ ਰਹੇ। ਹੁਣ ਜੇ ਰੇਟ ਇਨਕਰੀਜ਼ ਦੀ ਗੱਲ ਹੋ ਰਹੀ ਹੈ, ਤਕਰੀਬਨ 5% ਦੇ ਨੇੜੇ ਤਾਂ ਅਸੀਂ ਵੈਸੇ ਖੜੇ, ਸਲਾਈਡਲੀ ਓਵਰ 5%। ਇਹਦਾ ਮਤਲਬ ਹੈ ਕਿ ਉਹ ਜਸਟੀਫਾਈਡ ਆ ਜਿਹੜਾ ਰੇਟ ਇਨਕਰੀਜ਼। ਦੂਸਰੇ ਪਾਸੇ ਤੁਹਾਨੂੰ ਯਾਦ ਹੋਣਾ ਆਸਫੀ ਨੇ ਇੱਕ ਸਰਵੇ ਰਿਲੀਜ਼ ਕੀਤਾ ਸੀਗਾ, ਪਬਲਿਕ ਓਪੀਨੀਅਨ ਲੈਣ ਦੀ ਗੱਲ ਕਰ ਰਹੇ ਆ ਕਿ ਸਾਨੂੰ ਦੱਸੋ ਕਿ ਤੁਸੀਂ ਕੀ ਸੋਚਦੇ ਹੋ। ਹੋਰ ਮੇਜਰਸ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕਰਦੇ ਆ, ਕਈ ਲੋਕਾਂ ਦੇ ਅੱਡੋ ਅੱਡ ਵਿਚਾਰ ਆ ਉਸ ਬਾਰੇ, ਕਈ ਕਹਿੰਦੇ ਕਿ ਨਹੀਂ ਇਹਦੇ ਨਾਲ ਕੁਛ ਨਹੀਂ ਹੋਣਾ, ਕਈ ਕਹਿੰਦੇ ਬੜਾ ਕੁਛ ਹੋ ਜਾਣਾ। ਸੋ ਇਟ ਆਲ ਡਿਪੈਂਡਸ ਹਾਊ ਦ ਥਿੰਗਸ ਪਲੇ ਆਊਟ। ਬੇਸਿਕਲੀ ਜਿੰਨਾ ਕੁ ਮੈਨੂੰ ਲੱਗਦਾ ਕਿਸੇ ਨੂੰ ਕੋਈ ਰੀਅਲ ਐਕਸਪੀਰੀਅੰਸ ਨਹੀਂ ਹੈਗਾ ਇਸ ਏਰੀਆ ਦੇ ਵਿੱਚ। ਐਵਰੀਥਿੰਗ ਇਜ਼ ਹੂ ਕੈਨ ਮੇਕ ਅ ਗੁੱਡ ਗੈਸ ਐਂਡ ਹੂ ਇਜ਼ ਟਰਸਟਵਰਦੀ। ਸੋ ਗੁੱਡ ਗੈਸ, ਟਰਸਟਵਰਦੀਨੈਸ ਜਿਹੜੀ ਹੈ, ਇਹ ਦੋਨੇ ਚੀਜ਼ਾਂ ਕ੍ਰੀਏਟ ਕਰ ਦਿੰਦੀਆਂ ਇੱਕ ਸਿਚੁਏਸ਼ਨ ਕਿ ਜਿਹੜੀ ਲੋਕੀ ਮੰਨਣਾ ਚਾਹੁੰਦੇ ਆ। ਪਰ ਦੈਨ there are real factors that are at play which these regulators or banks have to take into account। ਉਹ ਰੀਅਲ ਟਾਈਮ 'ਚ ਵੇਰੀ ਕਰਦੇ, they have way more data than we can even think of। ਉਹਦੇ ਬੇਸਿਸ ਦੇ ਉੱਤੇ ਉਹ ਐਨਾਲਾਈਜ਼ ਕਰਦੇ ਆ ਕੀ ਹੈਗਾ ਕੀ ਨਹੀਂ ਹੈਗਾ। The process of normalization is one of the key things we are watching to evaluate whether we raised interest rates enough to get inflation back down to target। ਮੈਕਲਮ ਸਾਹਿਬ ਨੇ ਇਹ ਟੈਸਟੀਫਾਈ ਕੀਤਾ ਸੀਗਾ ਇਨ ਪਾਰਲੀਮੈਂਟ ਲਾਸਟ ਵੀਕ। ਦ ਬੈਂਕ ਸਟੈਂਡਸ ਰੈਡੀ ਟੂ ਅਬੰਡਨ ਅ ਰੇਟ ਹਾਈਕ ਪਾਜ਼ should inflation prove sticky and fail to return to the target of 2%, is ready to abandon a rate hike pause। ਸੋ ਇਹਨੂੰ ਤਰੀਕੇ ਨਾਲ ਸੁਣ ਲਿਓ। ਉਹ ਕਹਿੰਦੇ ਜੇ ਰੇਟ ਪੌਜ਼ ਅਸੀਂ ਕੀਤਾ, ਅਸੀਂ ਇਹਨੂੰ ਛੱਡਣ ਨੂੰ ਵੀ ਤਿਆਰ ਹੈਗੇ ਹਾਂ ਸਟ੍ਰੈਟਜੀ ਨੂੰ, ਕਿ ਸਾਨੂੰ ਇੱਕ ਵਾਰੀ ਪਤਾ ਲੱਗ ਜੇ ਕਿ ਇਹ ਇਨਫਲੇਸ਼ਨ ਜਿਹੜੀ ਹੈ ਸਾਡੇ ਨਾਲ ਜ਼ਿਆਦਾ ਦੇਰ ਨਹੀਂ ਰਹੂਗੀ। ਜੇ ਰਹੂਗੀ ਤਾਂ ਫਿਰ ਸਾਨੂੰ ਇਸ ਪਲਾਨ ਨੂੰ ਚੇਂਜ ਕਰਨਾ ਪੈਣਾ। ਐਂਡ ਵੀ ਵਾਂਟ ਟੂ ਨੋਰਮਲਾਈਜ਼ ਥਿੰਗਸ ਐਂਡ ਇਫ ਵੀ ਡੋਂਟ ਸੀ ਇਟ ਕੰਟੀਨਿਊ ਟੂ ਨੋਰਮਲਾਈਜ਼ ਵੀ ਵਿਲ ਨੀਡ ਟੂ ਡੂ ਮੋਰ। ਸੋ ਭਾਈਓ ਤੇ ਭੈਣੋ, ਇਹਦਾ ਮਤਲਬ ਇਹ ਹੈ ਕਿ ਇਟ ਇਜ਼ ਟੂ ਅਰਲੀ ਟੂ ਸੈਲੀਬ੍ਰੇਟ the 5.9% rate of inflation। ਜੇ ਤੁਸੀਂ ਇਸ ਖੁਸ਼ੀ 2-4 ਪੈਗ ਵਾਈਨ ਵਿਸਕੀ ਦੇ ਲਾ ਚੁੱਕੇ ਹੋ, then you will have to go back and to normal state। ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਹਲੇ ਆਪਾਂ ਉੱਥੇ ਪਹੁੰਚੇ ਹਾਂ ਜਿੱਥੇ ਸਾਨੂੰ ਪਹੁੰਚਣਾ ਚਾਹੀਦਾ। ਸੋ ਇਹ ਜਿਹੜੀ ਸਿਚੁਏਸ਼ਨ ਆ, ਇਹ ਸਾਡੀ ਇਸ ਵਕਤ ਇਨਫਲੇਸ਼ਨ ਦੇ ਉੱਤੇ ਬੜੀ ਹੀ ਅਜੀਬੋ ਗਰੀਬ ਸਿਚੁਏਸ਼ਨ ਬਣੀ ਹੈ। ਸਾਰੇ ਉਲਝੇ ਹੋਏ ਆ, ਕਿਸੇ ਕੋਲ ਸਹੀ ਰਿਜ਼ਲਟ ਨਹੀਂ ਗਾ। ਸਾਰੇ ਆਪੋ ਆਪਣੇ ਦਾਅਵੇ ਕਰਦੇ ਆ। ਉਹ ਕਹਿੰਦੇ ਆ ਜੀ ਦੇਰ ਆਰ ਲਾਈਜ਼, ਦੇਰ ਆਰ ਡੈਮ ਲਾਈਜ਼ ਐਂਡ ਦੈਨ ਦੇਰ ਆਰ ਸਟੈਟਿਸਟਿਕ। ਸੋ ਸਟੈਟਿਸਟਿਕ ਜਿਹੜੀ ਆ ਇਜ਼ ਹਾਈਐਸਟ ਫਾਰਮ ਆਫ ਲਾਈਜ਼। ਗੁੱਡ ਬੈਟਰ ਬੈਸਟ ਲਾਈਜ਼, ਡੈਮ ਲਾਈਜ਼, ਸਟੈਟਿਸਟਿਕ। ਸੋ ਇਹ ਹੁਣ ਸਾਡਾ ਕੀ ਹਿਸਾਬ ਕਿਤਾਬ ਆ, ਸਾਨੂੰ ਉਦੋਂ ਹੀ ਪਤਾ ਲੱਗੂਗਾ ਜਦੋਂ ਟਾਈਮ ਆਊਗਾ। ਅਦਰਵਾਈਜ਼ ਤੁਹਾਨੂੰ ਪਤਾ ਕਿ ਸਿਚੁਏਸ਼ਨ ਜਿਹੜੀ ਹੈ ਕਦੇ ਵੀ ਬਦਲ ਸਕਦੀ ਹੈ। ਇਹ ਜਿਹੜੇ ਰੈਗੂਲੇਟਰਸ ਹੈਗੇ ਕਿਸੇ ਵੇਲੇ ਵੀ ਕਹਿ ਸਕਦੇ ਆ ਕਿ ਯਾਰ ਆਪਣਾ ਦਾ ਕੰਮ ਸੀਗਾ ਅਨਾਊਂਸ ਕਰਨਾ, ਤੁਸੀਂ ਜੇ ਥੱਲੇ ਸਾਡਾ ਡਿਸਕਲੇਮਰ ਨਹੀਂ ਪੜ੍ਹਿਆ ਤਾਂ ਉਹਦਾ ਸਾਡਾ ਕੀ ਕਸੂਰ ਹੈ। ਠੀਕ ਹੈ ਨਾ ਜੀ। ਇਸ ਕਰਕੇ ਜੋ ਵੀ ਹੈਗਾ ਤੁਸੀਂ ਸੁਣ ਲਿਆ ਕਰੋ, ਪਰ ਫੈਸਲਾ ਆਪਣੇ ਗਟ ਫੀਲਿੰਗ ਨਾਲ ਲਿਆ ਕਰੋ। ਜੇ ਤੁਹਾਡੀ ਗਟ ਫੀਲਿੰਗ ਇਜ਼ ਰੈਡੀ ਟੂ ਬਾਈ ਯੂ ਹਾਊਸ ਟੂਡੇ, ਬਾਈ ਆਲ ਮੀਨਸ ਕਾਲ any real estate or mortgage professional and get things done। ਘੱਟੋ ਘੱਟ ਕੋਈ ਚੀਜ਼ ਨੂੰ ਤੁਸੀਂ ਸਪੀਡ ਤਾਂ ਦਿਓਗੇ ਨਾ, ਮੂਵ ਤਾਂ ਕਰੇਗੀ। ਤਾਂ ਤੁਸੀਂ ਦੇਖ ਰਹੇ ਹੋ PC24 RE TV। ਅਸੀਂ ਇਸ ਵਕਤ YouTube, LinkedIn, Twitter, PC24 RE TV ਦਾ ਫੇਸਬੁੱਕ ਗਰੁੱਪ, ਉੱਥੇ ਇਸ ਵਕਤ ਅਸੀਂ ਲਾਈਵ ਚੱਲ ਰਹੇ ਹਾਂ।
ਤੁਸੀਂ ਸਾਡੇ ਨਾਲ ਕਦੇ ਕੰਟੈਕਟ ਕਰਨਾ ਹੋਏ ਸਾਡੇ ਪ੍ਰੋਗਰਾਮ ਦੇ ਵਿੱਚ ਨੰਬਰ ਜਿਹੜੇ ਅਸੀਂ ਹਮੇਸ਼ਾ ਸ਼ੋਅ ਕਰਦੇ ਰਹਿੰਦੇ ਹਾਂ। ਜੇ ਤੁਸੀਂ ਮੈਨੂੰ ਪ੍ਰੋਗਰਾਮ ਤੋਂ ਬਾਅਦ ਕਾਲ ਕਰਨੀ ਹੋਏ ਤਾਂ ਸਾਡੇ ਨੰਬਰ ਜਿਹੜੇ ਹੈਗੇ ਹੈ, ਮੇਰਾ ਨੰਬਰ ਜਿਹੜਾ 647 333 2273 ਹੈ। www.paulchimahomes.com ਦੇ ਜ਼ਰੀਏ ਵੀ ਤੁਸੀਂ ਮੈਨੂੰ ਰੀਚ ਆਊਟ ਕਰ ਸਕਦੇ ਹੋ ਐਂਡ ਆਈ ਵਿਲ ਬੀ ਮੋਰ ਦੈਨ ਹੈਪੀ ਟੂ ਹੈਲਪ ਯੂ ਆਊਟ ਵਿਦ ਐਨੀ ਕੁਐਸਚਨ ਯੂ ਮੇ ਹੈਵ। ਹੁਣ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ ਜੀ। ਬ੍ਰੇਕ ਤੋਂ ਬਾਅਦ ਸਾਡੇ ਨਾਲ ਜੁੜਨ ਜਾ ਰਹੇ ਹੈ ਗੁਰਲੀਨ ਔਜਲਾ ਜੀ ਆਫ 4-ਵੇ ਇਮੀਗ੍ਰੇਸ਼ਨ। ਮੈਂ ਜਿਵੇਂ ਤੁਹਾਨੂੰ ਪ੍ਰੋਗਰਾਮ ਦੀ ਸ਼ੁਰੂਆਤ 'ਚ ਕਿਹਾ ਕਿ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਬ੍ਰੈਂਡ ਨਿਊ ਗੱਲਾਂ ਨੇ। ਉਹ ਇਹੋ ਜਿਹੀ ਚੀਜ਼ ਪੇਸ਼ ਕਰਦੇ ਹੈ ਕਿ ਲੋਕੀ ਹੈਰਾਨ ਹੋ ਜਾਂਦੇ ਕਿ ਯਾਰ ਪਹਿਲਾਂ ਤਾਂ ਕਿਧਰੋਂ ਸੁਣਿਆ ਨਹੀਂ ਸੀ, ਇਹ ਨਵੀਂ ਗੱਲ ਕਿੱਥੋਂ ਸੁਣਨ ਨੂੰ ਮਿਲ ਗਈ। ਤੁਸੀਂ ਸਾਡੇ ਨਾਲ ਜੁੜੇ ਰਹੋ। ਜੇ ਤੁਸੀਂ ਉਹਨਾਂ ਨੂੰ ਕਦੇ ਕਾਲ ਕਰਨੀ ਹੋਵੇ ਤਾਂ ਉਹਨਾਂ ਦੇ ਜਿਹੜੇ ਫੋਨ ਨੰਬਰ ਹੈਗੇ ਜੀ 647 465 8894 ਤੇ ਤੁਸੀਂ ਉਹਨੂੰ ਕੰਟੈਕਟ ਕਰ ਸਕਦੇ ਹੋ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਵਾਂਗੇ ਜੀ। ਤੇ ਤੁਸੀਂ ਜੇ ਕੋਈ ਸਵਾਲ ਪੁੱਛਣਾ ਹੋਇਆ 647 815 18 647 956 10-20 ਤੇ ਕਾਲ ਕਰ ਸਕਦੇ ਹੋ। ਉਹਨੇ ਮੁੜ ਕੇ Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices.
Contact them at 905-361-0773. Manisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24 RTV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਹੁਣ ਅਸੀਂ ਤੁਹਾਨੂੰ ਲੈ ਚੱਲੇ ਹਾਂ ਜੀ ਗੁਰਲੀਨ ਔਜਲਾ ਜੀ ਦੇ ਦਫ਼ਤਰ, ਜਿਹੜਾ ਕਿ ਹੈਗਾ ਜੀ 4-ਵੇ ਇਮੀਗ੍ਰੇਸ਼ਨ ਬਰੈਂਪਟਨ ਦੇ ਵਿੱਚ। ਲਿਆਓ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਕੀ ਨਵੀਂ ਤਾਈ ਚੱਲ ਰਹੀ ਹੈ। ਗੁਰਲੀਨ ਜੀ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। Good morning, Mr. Paul Chima ji. Sat Shri Akal, Namaste, Adab. How are you doing today? ਬਸ ਜੀ ਉਹ ਤੁਸੀਂ ਉਸ ਦਿਨ ਇੱਕ ਗੱਲ ਕੀਤੀ ਸੀ ਰੌਕਸੈਮ ਬਾਰਡਰ ਕ੍ਰੋਸਿੰਗ ਦੀ, ਉਹ ਜਦੋਂ ਵੀ ਕਿਧਰੇ ਪੜ੍ਹਦੀ ਹੈ ਤੁਹਾਡਾ ਦਿਮਾਗ 'ਚ ਖਿਆਲ ਰਾਈਟ ਵੇ ਆ ਜਾਂਦਾ। ਅੱਜ ਕੱਲ੍ਹ ਕਹਿੰਦੇ ਬੜੀ ਤੱਤੀ ਹੋਈ ਹੈ, ਕੰਜ਼ਰਵੇਟਿਵ ਤੇ ਲਿਬਰਲ ਦੇ ਵਿੱਚ ਬੜਾ ਰੌਲਾ ਪਿਆ। ਪੀਰੀ ਸਾਹਿਬ ਕਹਿੰਦੇ ਇਹਨੂੰ ਬੰਦ ਕਰ ਦਿਓ, ਟੂਡੋ ਸਾਹਿਬ ਕਹਿੰਦੇ ਮੈਂ ਕਿੱਦਾਂ ਉੱਥੇ ਕੰਡਿਆਲੀ ਤਾਰ ਲਗਾ ਦਿਓ, ਇਟਸ ਨੋਟ ਪੋਸੀਬਲ। ਤੇ ਕਹਿੰਦੇ ਪਿਛਲੇ ਸਾਲ 39,000 ਬੰਦਾ ਇਸ ਲਾਈਨ ਦੇ ਥਰੂ ਕੈਨੇਡਾ ਦੇ ਵਿੱਚ ਆਇਆ ਤਾਂ ਉਹ ਵਾਪਸ ਵੀ ਨਹੀਂ ਕੀਤੇ ਜਾ ਸਕਦੇ, ਐਂਡ ਦੇ ਕੈਨ ਨੋਟ ਬੀ ਰਿਟਰਨ। ਕੋਈ ਇਹਨਾਂ ਦਾ ਸੇਫ ਥਰਡ ਕੰਟਰੀ ਐਗਰੀਮੈਂਟ ਆ। ਦੇਖ ਲਓ ਜੀ, ਤੁਹਾਡੇ ਨਾਲ ਜਿੱਦਾਂ ਦਾ ਸਾਡਾ ਸੰਬੰਧ ਹੋਇਆ, ਸਾਡੀ ਥੋੜ੍ਹੀ ਜਿਹੀ ਦਿਮਾਗ ਜਿਹੜਾ ਘੁੰਮਣ ਲੱਗ ਗਿਆ ਇਮੀਗ੍ਰੇਸ਼ਨ ਵਾਲੇ ਪਾਸੇ। Paul ji, ਤੁਹਾਡੀ knowledge already it's very vast and diverse, and ਜਿਹੜਾ ਤੁਸੀਂ ਰੌਕਸਮ ਬਾਰਡਰ ਵਾਲਾ ਅੱਜ ਟੌਪਿਕ ਪਿਕ ਕੀਤਾ ਆ, you are very ਮਤਲਬ ਤੁਸੀਂ ਕਹਿ ਸਕਦੇ ਹਾਂ ਕਿ you have already done the homework, and trust me on this, it is literally breaking news, or maybe the news that is something that everybody is talking about. ਉਹਦਾ ਰੀਜ਼ਨ ਇਹੀ ਹੈ, ਦੇਖੋ ਜਿਹੜੇ ਨਿਊਯਾਰਕ ਦੇ ਮੇਅਰ ਹੈ, ਰਾਈਟ? So basically states ਦੇ ਜਿੰਨੇ ਵੀ ਮੇਅਰਸ ਨੇ, ਮਤਲਬ we talk about different cities, they are actually providing bus tickets. ਉਹ ਬੱਸ ਟਿਕਟ ਦੇਖੇ ਤਾਂ ਰਿਫਿਊਜੀਜ਼ ਨੂੰ ਕਹਿੰਦੇ ਨੇ ਕਿ ਤੁਸੀਂ ਇਸ ਬਾਰਡਰ ਦੇ ਰੌਕਸਮ ਬਾਰਡਰ ਦੇ ਥਰੂ just cross the border and ਤੁਹਾਨੂੰ ਉੱਥੇ stay ਮਿਲ ਜਾਏਗੀ, you can seek asylum. So technically states is pushing their asylum seekers to Canada via ਰੌਕਸਮ border. ਦੇਖੋ ਬੱਸ ਤੇ ਟਿਕਟਾਂ ਦੇ ਕੇ ਭੇਜ ਰਹੇ ਆ, ਮੈਂ ਕਹਿੰਦਾ ਦੁਨੀਆ ਦੀ ਹੱਦ ਆ। ਬਰਡਨ ਕਿਸ ਤੇ ਪੈਂਦਾ? ਉਹ ਤੁਹਾਡੇ ਤੇ ਮੇਰੀ ਜੇਬ ਤੇ ਪੈਂਦਾ, ਜਿਹਨਾਂ ਨੂੰ ਟੈਕਸ ਜ਼ਿਆਦਾ ਪੇ ਕਰਨੇ ਪੈਂਦੇ ਆ, ਐਂਡ ਵੀ ਪੇ ਫॉर दैट। ਟਰੂਡੋ ਸਾਹਿਬ ਤਾਂ ਅਨਾਉਂਸ ਕਰ ਦਿੰਦੇ ਆ ਕਿ ਜਿਹੜਾ ਵੀ ਰਿਫਿਊਜੀ ਆਇਆ ਜਾਂ ਜਿਹੜਾ ਵੀ ਟਰਬਲਡ ਕੰਟਰੀਜ਼ ਤੋਂ ਆਇਆ, ਅਸੀਂ ਉਹਨੂੰ $5,000 ਦਿਆਂਗੇ। ਉਹ 5,000 ਜਿਹੜੇ ਆ ਤੁਹਾਡੀ ਮੇਰੀ ਜੇਬ 'ਚੋਂ ਕੱਟੇ ਜਾਣੇ। Well, Syrian refugees know they were getting at least 10 grants per month ਜਦੋਂ initially land ਹੋਏ ਨੇ। So 10 grants ਮੈਨੂੰ ਲੱਗਦਾ ਕਿ ਇੱਕ ਆਮ lawyer, consultant ਜਾਂ ਕਿਸੇ ਦੀ monthly gross ਹੈ ਜੀ। ਮਤਲਬ ਤੁਸੀਂ ਦੇਖ ਲਓ 10,000 ਰੀਅਲ ਸਟੇਟ ਏਜੰਟ, ਤਕਰੀਬਨ more than 70%, with all respect to all those realtors out there, ਉਹਨਾਂ ਦੀ ਜਿਹੜੀ ਐਨੂਅਲ ਕਮਿਸ਼ਨ ਇਨਕਮ ਹੈ ਉਹ ਹਾਰਡਲੀ 30-32 ਨਿਕਲਦੀ ਐਕਚੁਅਲ ਮਿਲਦੀ। ਇੱਕ ਤੋਂ ਦੋ ਡੀਲਾਂ ਮਸਾਂ ਕਰਦੇ ਆ, ਉਹਨਾਂ ਦੇ ਪੈਸੇ ਵੀ ਪੂਰੇ ਨਹੀਂ ਹੁੰਦੇ। ਤੇ ਮੈਨੂੰ ਕੋਈ 10,000 ਦੇ ਦੇਣਾ ਜੀ, ਮੈਂ ਤਾਂ ਮੁੜ ਕੇ ਕੰਮ ਹੀ ਨਾ ਕਰਾਂ। Honest. No, they were not working. They were not working. ਇਸੇ ਕਰਕੇ this time, I think Mr. Trudeau learned his lesson in a better way. As far ਜਦੋਂ Ukrainian, they were trying to help people from Ukraine, they were not facilitated with any sort of monetary income. ਮਤਲਬ ਉਹਨਾਂ ਨੂੰ ਇਹ ਨਹੀਂ ਕਿਹਾ ਗਿਆ ਕਿ ਅਸੀਂ ਤੁਹਾਨੂੰ we will provide you with the financial support as well, which is technically, ਕਿਉਂਕਿ ਕੈਨੇਡਾ ਵਿੱਚ ਕੋਈ ਵੀ ਇਮੀਗ੍ਰੈਂਟ ਕਿਸੇ ਵੀ ਕੰਟਰੀ ਤੋਂ ਆਵੇ, ਜ਼ਿੰਦਗੀ ਦੀ ਸ਼ੁਰੂਆਤ ਸਕ੍ਰੈਚ ਤੋਂ ਹੁੰਦੀ ਆ ਜੀ। 100%
ਅਸੀਂ ਸਾਰੇ ਐਡੀਆਂ ਸੋਹਣੀਆਂ ਜੌਬਾਂ ਛੱਡ ਕੇ ਆਏ। ਮੈਂ ਕੱਲ ਪਰਸੋਂ ਆਪਣੇ ਬੇਟੇ ਨਾਲ ਗੱਲ ਕਰਦਾ ਸੀ, ਤੇ ਤੇਰੀ ਮੰਮੀ ਮੈਂ ਕਿਹਾ ਬੇਟੇ ਪ੍ਰਿੰਸੀਪਲ ਹੁੰਦੀ ਸੀ, ਹੋਣੀ ਸੀ ਕਿਸੇ ਸਕੂਲ ਚੋਂ, ਤੇ ਮੈਂ ਆਪਣੇ ਆਫਿਸ ਦਾ ਡਾਇਰੈਕਟਰ ਹੋਣਾ ਸੀਗਾ, ਗੱਡੀ ਡਰਾਈਵਰ, ਸਰਕਾਰੀ ਮਕਾਨ ਉੱਥੇ ਮਿਲਣਾ ਸੀਗਾ। ਤੇ ਬਟ ਵੀ ਸਟਾਰਟਡ ਫਰੋਮ ਵੇਅਰ ਹਾਊਸ ਦੇ ਵਿੱਚ ਫਲੋਰ ਮੋਪਿੰਗ ਕਰਦੇ। ਉਹ ਐਟੀਟਿਊਡ ਇੰਨਾ ਮਾੜਾ ਸੀਗਾ ਕਿ ਕਿਸੇ ਦੇ ਥੱਲੇ ਤੇ ਅਸੀਂ ਲੱਗ ਹੀ ਨਹੀਂ ਸਕਦੇ। ਅੱਜ ਵੀ ਉਹ ਆਦਤ ਨਹੀਂ ਗੀ, ਕੋਈ ਸਾਨੂੰ ਓਏ ਕਰਕੇ ਬੋਲੇ ਅਸੀਂ ਤਾਂ ਉਹਨੂੰ 4 ਗੁਣਾ ਓਏ ਕਰਕੇ ਬੋਲੀ ਦਾ। ਉਹ ਇੱਕ ਨੇਚਰ ਆ, ਨਹੀਂ ਚੇਂਜ ਹੋ ਸਕਦੇ। ਮੈਨੂੰ ਮੇਰੇ ਜਿਹੜਾ ਸੁਪਰਵਾਈਜ਼ਰ ਸੀਗਾ ਮਾਈਕ, 6 ਫੁੱਟ ਲੰਬਾ, ਐਡਾ ਲੰਬਾ ਚੌੜਾ, ਤੇ ਉਹ ਪਤਾ ਨਹੀਂ ਕਿਉਂ ਦੁਖੀ ਸੀਗਾ। ਉਹਨੇ ਮੈਨੂੰ ਹਮੇਸ਼ਾ ਉਹ ਕੰਮ ਦੇਣਾ ਜਿਹੜਾ ਸਭ ਤੋਂ ਮੀਨੀਅਲ ਕੰਮ ਹੋਏ। ਜਦ ਮੇਰੀ ਸ਼ਕਲ ਦੇਖ ਉਹਨੂੰ ਗੁੱਸਾ ਚੜ੍ਹਦਾ ਹੋਣਾ, ਇਹ ਕਿੱਦਾਂ ਟੇਢਾ ਮੇਢਾ ਸਰਦਾਰ ਤੁਰਿਆ ਫਿਰਦਾ। ਮੈਂ ਮੀਂਹ ਆਣਾ ਤਾਂ ਪੋਛੇ ਲਾਣੇ, ਸਫਾਈ ਕਰਨੀ, ਟਾਇਲਟ ਸਾਫ਼ ਕਰਨੇ, ਤੇ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਮੈਂ ਕਿਹਾ ਬਾਬਾ ਆ ਵੀ ਰੰਗ ਦੇਖਣੇ ਸੀਗੇ, ਚਲ ਠੀਕ ਹੈ, ਦੇਖੀ ਜਾਂਦੇ ਆ। ਤੇ ਮੈਨੂੰ ਇੱਕ ਦਿਨ ਕਹਿੰਦਾ what you have done? ਮੈਂ ਉਹਨੂੰ ਕਿਹਾ ਕਿ I am master of science in criminology. Oh, why you came to Canada? ਮੈਂ because it was not in your destiny to come to India and I have to see your bloody face here. I said exact same words. ਉਸ ਤੋਂ ਬਾਅਦ ਸਾਡੀ ਲੜਾਈ ਹੋਰ ਵੱਧ ਗਈ। ਵੈਲ ਵਰਕਪਲੇਸ ਅਬਿਊਜ਼ ਦਾ ਇਸ਼ੂ ਐਵੇਂ ਦਾ ਆ ਜਿਹੜਾ ਕਿ ਨਾਰਮਲੀ ਬੀਇੰਗ ਐਨ ਇਮੀਗ੍ਰੈਂਟ, ਲਾਈਕ ਮੈਂ, ਮੇਰਾ ਟਰੈਕ ਰੈਕਡ 10 ਸਾਲ ਲਗਾ ਲਓ, ਮੈਂ 10 ਸਾਲ ਰਹੀ ਹਾਂ ਇੱਥੇ। ਤੁਸੀਂ ਉਹ ਚੀਜ਼ ਇਨੀਸ਼ੀਅਲੀ ਤਾਂ ਐਡਰੈਸ ਕਰਨ ਤੋਂ ਵੀ ਡਰਦੇ ਹੋ ਕਿਉਂਕਿ ਸਾਨੂੰ ਆਪਣੇ ਰਾਈਟਸ ਹੀ ਨਹੀਂ ਪਤਾ ਹੁੰਦੇ, ਰਾਈਟਸ ਵੀ ਨਹੀਂ ਪਤਾ ਹੁੰਦੇ, ਬਿਲਕੁਲ ਨਹੀਂ ਪਤਾ ਹੁੰਦੇ। ਹੁਣ ਮੇਰੇ ਵਰਗੇ ਟੇਢੇ ਮਾਈਂਡ ਸੈਟ ਵਾਲੇ ਬੰਦੇ ਬਹੁਤ ਘੱਟ ਟੱਕਰਨਗੇ ਜਿਹੜੇ ਸੁਪਰਵਾਈਜ਼ਰ ਨਾਲ ਪੰਗਾ ਲੈ ਲੈਣ। ਮੈਨੂੰ ਤਾਂ ਹੁਣ ਕਿਉਂਕਿ ਪੁਲਿਸ ਮਹਿਕਮੇ ਤੋਂ ਆਇਆ, ਸੋਚ ਹੀ ਡਿਫਰੈਂਟ ਆ। ਕੋਈ ਡਿਸਰਿਸਪੈਕਟਫੁਲ ਹੋ ਜੇ, ਅਸੀਂ ਤਾਂ ਉਹਦੇ ਨਾਲ ਗੱਲ ਹੀ ਨਹੀਂ ਕਦੇ ਕੀਤੀ ਦੁਬਾਰਾ ਮੁੜ ਕੇ ਜ਼ਿੰਦਗੀ 'ਚ। ਤੂੰ ਚੀਜ਼ ਹੀ ਕੀ ਹੈਗੀ ਆ। ਸਭ ਤੋਂ ਜਿਹੜੀ ਤਾਕਤਵਰ ਚੀਜ਼ ਹੈ ਉਹ ਪਰਮਾਤਮਾ, ਉਸ ਤੋਂ ਡਰੀਏ, ਬਾਕੀ ਕਿਸੇ ਦੀ ਪਰਵਾਹ ਨਾ ਕਰੀਏ। ਆਪਣਾ ਦੇ ਸਿੰਪਲ ਜਿਹਾ ਅਸੂਲ ਆ। ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਮੈਂ ਤਾਂ PR ਹੋ ਕੇ ਆਇਆ, ਪਰ ਇੱਥੇ ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਟੈਂਪਰੇਰੀ ਵਰਕਰ ਆ, ਤੇ ਮੇਰੇ ਵਰਗਾ PR ਹੋ ਕੇ ਵੀ ਪੰਗਾ ਨਹੀਂ ਲੈ ਸਕਦਾ ਕਿਸੇ ਐਮਪਲੋਇਰ ਦੇ ਨਾਲ। ਤੇ ਹੁਣ ਟੈਂਪਰੇਰੀ ਜਿਹੜੇ ਵਰਕਰ ਹੈਗੇ ਉਹਨਾਂ ਦਾ ਵਿਚਾਰਿਆਂ ਦੀ ਜ਼ਿੰਦਗੀ ਹੋਰ ਔਖੀ ਹੋ ਜਾਣੀ। ਬਿਲਕੁਲ ਮਿਸਟਰ ਪਾਲ ਚੀਮਾ ਜੀ, ਐਕਚੁਅਲੀ ਇੱਕ ਗਵਰਨਮੈਂਟ ਪਾਲਿਸੀ ਆ, ਇਟਸ ਅੰਡਰ R207-1 A72, that is in regards to open work permit policy to anybody who is working or has employer specific work permit, meaning ਕਿ ਹੁਣ ਦੇਖੋ ਇਸ ਚੀਜ਼ ਦੀ ਐਡਵਾਂਟੇਜ ਕਿਤੇ ਨਾ ਕਿਤੇ ਇੰਪਲੋਇਰ ਲੈਂਦੇ ਨੇ ਕਿਉਂਕਿ ਯੂ نو he or she has a closed work permit. So ਉਸ ਕੇਸ 'ਚ ਇਹ ਪਾਲਿਸੀ was introduced ਮਤਲਬ I would say 2 years ago at least, ਉਸ ਤੋਂ ਵੀ ਪਹਿਲਾਂ। ਹੁਣ ਰੀਸੈਂਟਲੀ ਅਪਡੇਟ ਆਈ ਆ, ਉਹਦੇ ਵਿੱਚ ਅਪਡੇਟ ਕੁਝ ਜ਼ਿਆਦਾ ਨਹੀਂ ਆ, ਸਿਰਫ ਪ੍ਰੋਸੈਸ ਨੂੰ ਐਕਸਪੀਡੀਏਟ ਕਰ ਦਿੱਤਾ ਗਿਆ। ਸੋ ਇਹਦੇ ਵਿੱਚ ਕੀ ਹੁੰਦਾ ਹੈ ਕਿ ਫੋਰ ਇੰਸਟੈਂਸ ਤੁਸੀਂ LMIA ਲਈ ਜਾਂ ਕੋਈ ਵੀ ਤੁਹਾਡਾ ਇੰਪਲੋਇਰ ਸਪੈਸੀਫਿਕ ਵਰਕ ਪਰਮਿਟ ਆਇਆ, ਚਾਹੇ ਉਹ LMIA ਬੇਸਡ ਆਇਆ, ਚਾਹੇ ਨੋਮੀਨੇਸ਼ਨ ਤੋਂ ਬਾਅਦ ਤੁਸੀਂ ਯੂ ਗੋਟ ਅ ਇੰਪਲੋਇਰ ਸਪੈਸੀਫਿਕ ਵਰਕ ਪਰਮਿਟ। ਹੁਣ ਤੁਹਾਨੂੰ ਇੰਪਲੋਇਰ ਅਬਿਊਜ਼ ਕਰ ਰਿਹਾ, ਫਿਜ਼ੀਕਲ ਅਬਿਊਜ਼ ਆ, ਮੈਂਟਲ ਅਬਿਊਜ਼ ਆ, ਹਰਾਸਮੈਂਟ ਦੀਆਂ ਹੋਰ ਵੀ ਟਰਮਸ ਹੁੰਦੀਆਂ ਨੇ। ਤੁਹਾਡੀ ਤੁਸੀਂ ਗੱਲ ਨਾਰਮਲ I don't want to pinpoint, but kuch employers, they don't respect their employees at all. Like they don't know how to talk. So us case de vich we, if you can provide evidence, you can always go for an open work permit. Like tusi apply kar sakde ho if you have the evidence. Chances are fair ki thanu open work permit mil jayega, and within that time period you can always figure out a way. Let me quote an example. Mera, I have a classmate. I know I'm saying this on record. I hope if he sees this, he won't mind. A family member was stuck in a similar situation, and I provided them with the same recommendation ki why not? Aj tusi aapa sare कहने ओ कुछ हो ना जाए, की हो जाएगा? When we have evidence, when we have supporting documents, when we know okay, the employer cannot do much about it. Unless and until, ਮੈਂ ਇਹ ਨਹੀਂ ਕਹਿ ਰਹੀ ਕਿ ਅੱਜ ਤੁਸੀਂ ਇਸ ਚੀਜ਼ ਨੂੰ ਕਿਤੇ ਮਤਲਬ ਇੰਪਲੋਇਰ ਦੇ ਅਗੇਂਸਟ ਯੂਜ਼ ਕਰਨ ਬਾਰੇ ਸੋਚੋ, ਕਿਉਂਕਿ ਗਵਰਨਮੈਂਟ ਇਜ਼ ਨਾਟ ਫੂਲ ਐਟ ਆਲ। ਲਾਈਕ ਜੇ ਤੁਹਾਡੇ ਕੋਲ ਐਵੀਡੈਂਸ ਆ ਤੇ ਐਵੀਡੈਂਸ ਦੀ ਕੋਈ ਜੈਨੂਇਨਨੈਸ, ਕੋਈ ਬੇਸ ਵੀ ਹੋਣਾ ਚਾਹੀਦਾ ਨਾ। ਐਬਸੋਲੂਟਲੀ ਹੋਣਾ ਚਾਹੀਦਾ। ਬਟ ਦਿਸ ਇਜ਼ ਟੂ ਸਪੋਰਟ ਟੈਂਪਰੇਰੀ ਫੋਰਨ ਵਰਕਰਸ ਹੂ ਆਰ ਬੀਇੰਗ ਅਬਿਊਜ਼ਡ, harassed, or are
are in a bad situation, right? ਜਿਵੇਂ ਆਪਾਂ recently ਪੜ੍ਹਿਆ ਸੀ people from Philippines, I think news was from 2019, I guess, where like multiple people, like employer accommodation, see, at least there were 5 to 10 people living in one room. Imagine what kind of filthy life you were leading. ਇਹ ਵੀ ਸੀਗਾ ਜੀ ਇੱਥੇ ਇੱਕ ਫੇਮਸ ਰਿਲੀਜੀਅਸ ਪਲੇਸ ਆ, ਜੀ ਉੱਥੇ ਕੁਝ ਸਾਲ ਪਹਿਲਾਂ ਪਤਾ ਨਹੀਂ ਕਿੰਨੇ ਹੀ ਵਰਕਰ ਫੜੇ ਸੀ ਜਿਨ੍ਹਾਂ ਨੂੰ ਕਿ ਮਿਨੀਮਮ ਤੋਂ ਵੀ ਮਿਨੀਮਮ ਪੇ ਦਿੱਤੀ ਜਾਂਦੀ ਸੀ। ਦੇ ਵਰ ਕਾਈਂਡ ਆਫ ਹੈਲਡ ਐਜ਼ ਬੌਂਡਡ ਲੇਬਰਸ। ਇੱਥੇ ਹੀ ਆਪਣੇ ਇਟ ਵਾਜ਼ ਨੋਟ 1 or 2 or 3 or 4, ਪਰ ਇਹ ਬਹੁਤ ਜ਼ਿਆਦਾ ਬੰਦੇ ਸੀਗੇ। ਮੇਰਾ ਖਿਆਲ ਇਹ ਵੀ 4 ਕੁ ਸਾਲ ਪੁਰਾਣੀ ਨਿਊਜ਼ ਆ, ਪੇਪਰਾਂ ਦੇ ਵਿੱਚ ਆਈ ਸੀਗੀ। ਇਹਦਾ ਹੀ ਬੜਾ ਰੌਲਾ ਪਿਆ ਸੀ। ਬਰੈਂਪਟਨ ਦੇ ਵਿੱਚ ਉਹ ਇੱਕ ਰਿਲੀਜੀਅਸ ਪਲੇਸ ਆ, ਬੜੀ ਵੱਡੀ ਆ, ਉੱਥੇ ਉਹਨਾਂ ਦਾ ਕੰਮ ਕਰਾਇਆ ਜਾਂਦਾ ਸੀਗਾ। ਸਿਰਫ ਉਹਨੂੰ ਰੋਟੀ ਉਹ ਵੀ ਜਿੰਨੀ ਮਿਨੀਮਮ ਦੇ ਸਕਦੇ ਆ ਉਹ ਦਿੰਦੇ ਸੀਗੇ। ਉਹਨਾਂ ਨੂੰ ਉਹਨਾਂ ਦੇ ਪਾਸਪੋਰਟ ਸ਼ਾਇਦ ਉਹਨਾਂ ਨੇ ਆਪਣੇ ਕੋਲ ਰੱਖੇ ਹੋਏ ਸੀਗੇ, ਅਤੇ ਬੰਨ੍ਹ ਕੇ ਇੱਕ ਕਿਸਮ ਦਾ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਸੀਗਾ। ਉਹ ਹੁਣ ਬੰਦਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ ਨਹੀਂ ਕਿੱਦਾਂ ਇਹ ਇਮੀਗ੍ਰੇਸ਼ਨ ਕੋਲ ਸਕੈਂਡਲ ਓਪਨ ਹੋਇਆ। ਅਤੇ ਜੇ ਮੈਨੂੰ ਮਿਲ ਗਿਆ ਆਰਟੀਕਲ, ਆਈ ਵਿਲ ਸ਼ੇਅਰ ਇਟ ਵਿਦ ਯੂ। ਮੈਂ ਨਾਂ ਨਹੀਂ ਲੈਣਾ ਚਾਹੂੰਗਾ ਕਿਸੇ ਪਲੇਸ ਦਾ। ਤੁਹਾਨੂੰ ਪਤਾ ਇੱਥੇ ਲੋਕੀ ਤੱਤੇ ਬੜੇ ਹੋਏ ਅੱਜ ਕੱਲ੍ਹ। ਰਿਲੀਜਨ ਬਹੁਤ ਲੋਕਾਂ ਨੂੰ ਤੰਗ ਕਰਦਾ, ਅਤੇ ਪਤਾ ਨਹੀਂ ਉੱਥੇ ਤਾਂ ਚਲੋ ਹਿੰਦੁਸਤਾਨ ਦੇ ਵਿੱਚ ਤਾਂ ਹਰ ਥਾਂ 'ਤੇ ਹਰ ਨੁੱਕਰ ਦੇ ਅਲੱਗ ਰਿਲੀਜਨ ਹੈਗਾ। ਇੱਥੇ ਵੀ ਅਸੀਂ ਉਹ ਚੀਜ਼ਾਂ ਚੱਕ ਲਿਆਏ ਹਾਂ, ਇੱਕ ਦੂਜੇ ਦੁਸ਼ਮਣੀਆਂ ਪਵਾਉਣ ਲਈ। ਹਿੰਦੂ ਸਿੱਖਾਂ ਖਿਲਾਫ ਸਿੱਖ ਹਿੰਦੂਆਂ ਖਿਲਾਫ ਲਿਖੀ ਜਾਂਦੇ। ਪਤਾ ਨਹੀਂ ਕੌਣ ਲਿਖ ਰਿਹਾ, ਇਹ ਵੀ ਨਹੀਂ ਸਾਨੂੰ ਪਤਾ, ਪਰ ਡਿਵੀਜ਼ਨ ਜਿਹੜੀ ਆ ਉਹ ਵਧੀ ਜਾਂਦੀ। ਸੋ ਇਹ ਟੈਂਪਰੇਰੀ ਵਰਕਰ ਜਿਹੜੇ ਹੈਗੇ ਆ, ਇਹਨਾਂ ਦਾ ਕੀ ਇੱਥੇ ਹਿਸਾਬ ਦਾ ਹੁੰਦਾ? ਕੋਈ ਇਹਨਾਂ ਨੂੰ ਕੋਈ ਬਾਇਓਮੈਟ੍ਰਿਕਸ ਵਗੈਰਾ ਕੋਈ ਇਹਨਾਂ ਦੇ ਹੁੰਦੇ ਆ ਸਿਸਟਮ, ਜਾਂ ਮੈਂ ਬੜਾ ਵੇਗ ਜੇ ਕੁਐਸਚਨ ਕਰ ਰਿਹਾ, ਹੁਣ ਤੁਸੀਂ ਇਹਨੂੰ ਜ਼ਿਆਦਾ ਕਲੈਰੀਫਾਈ ਕਰ ਸਕਦੇ ਹੋ। ਆਈ ਥਿੰਕ ਯੂ ਗੋਟ, ਉਹ ਕਹਿੰਦੇ ਗੂੰਗੇ ਦੀ ਭਾਸ਼ਾ ਗੂੰਗੇ ਦੀ ਮਾਂ ਸਮਝੇ। ਹੁਣ ਤੁਸੀਂ ਤਾਂ ਬਿਜ਼ਨਸ ਦੇ ਪ੍ਰੋਫੈਸ਼ਨਲ ਹੈਗੇ ਹੋ, ਤੁਹਾਨੂੰ ਜਲਦੀ ਸਮਝ ਆਇਆ। ਨਹੀਂ ਮਿਸਟਰ ਪੌਲ ਜੀ, ਮੈਂ ਜੀ ਤੁਸੀਂ ਬਿਲਕੁਲ ਰੀਸੈਂਟ ਅਪਡੇਟ ਜਿਹੜੀ ਹੈ ਨਾ ਉਹਦੇ ਬਾਰੇ ਆਪਾਂ ਵੀ ਵਿਲ ਡਿਸਕਸ। ਬੇਸਿਕਲੀ ਕੀ ਹੈ ਕਿ 2020 onwards ਇੱਕ policy launch ਹੋਈ ਸੀ for inside Canada temporary foreign workers. So temporary foreign workers meaning anybody who has a temporary status, ਜਿਹਦੇ ਕੋਲ permanent residence ਨਹੀਂ, ਠੀਕ ਹੈ ਜੀ। So they were, ਉਹਨਾਂ ਨੂੰ exemption ਮਿਲ ਗਈ ਸੀ ਕਿ okay, ਜੇ ਤੁਸੀਂ biometrics, if you are inside Canada, then you have an exemption that you need not to provide biometrics to IRCC for any sort of application. ਜੇ ਲੈਟਸ ਸੇ ਤੁਸੀਂ 10 ਸਾਲਾਂ 'ਚ ਇੱਕ ਵਾਰੀ ਕਰਵਾਇਆ, you're still fine, ਕਿਉਂਕਿ ਜਦੋਂ ਵੀ ਤੁਸੀਂ ਵਿਜ਼ਿਟਰ ਵੀਜ਼ਾ 'ਤੇ ਵੀ ਆਉਂਦੇ ਹੋ, ਤੁਹਾਡੇ ਅਪ ਫਰੰਟ ਇਹ ਸਭ ਕੁਛ ਲਾਈਕ ਬਾਇਓਮੈਟ੍ਰਿਕਸ ਆਰ ਡਨ ਅਪ ਫਰੰਟ। ਅਤੇ ਬਟ ਉਹਦੀ ਇੱਕ ਵੈਲਿਡਿਟੀ ਹੁੰਦੀ ਹੈ, ਜਸਟ ਲਾਈਕ ਮੈਡੀਕਲ ਦੀ ਵੈਲਿਡਿਟੀ ਹੁੰਦੀ ਆ ਫॉर 1 year। IELTS ਤੇ ਟੈਸਟ ਸਕੋਰ ਰਿਪੋਰਟ ਜਿਹੜੀ ਹੈ ਇਟਸ ਵੈਲਿਡ ਫॉर 2 years। ਬਾਇਓਮੈਟ੍ਰਿਕਸ ਦੇ ਹੈਵ देयर ਓਨ ਵੈਲਿਡਿਟੀ approximately 1 year। So ਹੁਣ ਉਹ policy was in place since 2020. It is being announced yesterday that as of now, inside Canada, temporary foreign workers, they are not being exempted. That policy is revoked, meaning कि ਹੁਣ ਚਾਹੇ ਕੋਈ visitor visa ਤੇ ਆਇਆ ਹੈ, ਚਾਹੇ anybody who is having a LMIA based work permit, ਜਾਂ ਕੋਈ ਵੀ ਹੋਰ circumstance ਦੇ ਵਿੱਚ temporary foreign worker Canada 'ਚ ਰਹਿ ਰਿਹਾ, he or she has to undergo biometrics. ਓਕੇ ਜੀ, ਇਹ ਪਾਲਿਸੀ ਜਿਹੜੀ ਹੈ ਇਹ ਪਹਿਲਾਂ ਨਹੀਂ ਸੀ ਹੁੰਦੀ, ਹੁਣ ਰੀਸੈਂਟਲੀ ਇਹਨਾਂ ਨੇ ਲਾਂਚ ਕੀਤੀ। Policy actually was there during the COVID. ਤੁਹਾਨੂੰ ਪਤਾ system was upside down. Yeah, in-person meetings were totally cancelled. Yeah. ਹਾਂਜੀ, so due to that specific reason, ਇਹਨਾਂ ਨੇ ਇਹ policy launch ਕੀਤੀ ਸੀ just to avoid hassle for everybody, like including temporary foreign workers. Now that policy has been revoked. 2 ਸਾਲ ਉਹ policy was in place. ਲਗਾ ਲਓ 2020 ਤੋਂ 2 years would be, yeah, technically 2-2.5 ਸਾਲ. Now it has been revoked. Okay, ਮਤਲਬ ਹੁਣ ਹਰ ਇੱਕ ਸਾਲ ਬਾਅਦ ਜਿਹੜੇ ਵੀ ਟੈਂਪਰੇਰੀ ਫੋਰਨ ਵਰਕਰਸ ਹੈਗੇ ਆ ਉਹਨਾਂ ਨੂੰ ਜਾ ਕੇ ਆਪਣੇ ਬਾਇਓਮੈਟ੍ਰਿਕਸ ਜਿਹੜੇ ਆ ਅਪਡੇਟ ਕਰਨੇ ਪੈਣੇ। Not every year, but for their application, yes, they need to get their biometrics. ਬੜਾ ਥੋੜਾ ਜਿਹਾ ਪੀਰੀਅਡ ਨਹੀਂ ਦਿੱਤਾ, ਮਤਲਬ ਇੰਨੀ ਜਲਦੀ 1 ਸਾਲ 'ਚ ਕਿਸੇ ਬੰਦੇ ਦੇ ਕੀ ਬਾਇਓਮੈਟ੍ਰਿਕਸ ਚੇਂਜ ਹੋ ਜਾਣੇ? ਨਾ ਤਾਂ ਉਹਦਾ ਅੱਖਾਂ ਦਾ ਰੰਗ ਚੇਂਜ ਹੋ ਜਾਣਾ, ਨਾ ਉਹਦੇ ਫਿੰਗਰਪ੍ਰਿੰਟ ਚੇਂਜ ਹੋ ਜਾਣੇ, ਨਾ ਉਹਦੀ ਫਿਜ਼ੀਕ ਚੇਂਜ ਹੋ ਜਾਣੀ ਹੈ। ਸੋ ਇਹ ਥੋੜਾ ਜਿਹਾ ਜਿਹੜਾ ਪੀਰੀਅਡ ਦਿੱਤਾ ਇਹਨਾਂ ਨੇ, ਬੜਾ ਨੈਰੋ ਪੀਰੀਅਡ ਨਹੀਂ ਦਿੱਤਾ ਇਹਨਾਂ ਨੇ।
See, biometrics is basically not even that is just in regards to ki, let's say somebody has committed a crime. So with biometrics, har cheez da dekho database to record rehenda. This is for this policy is just for their concern is for the safety. ਹੂੰ ਪਹਿਲਾਂ ਤਾਂ ਉਹਦਾ waiver ਇਸ ਕਰਕੇ ਸੀ because from past 2 years, COVID, up ਕੋਵਿਡ ਨੇ things were ਰਿਸਟ੍ਰੇਨ upside ਕਰਕੇ down. ਰੱਖਿਆ Yeah, yeah, yeah. Now make sure listeners ਕਿ ਤੁਸੀਂ ਜੇ ਤੁਹਾਡੀ ਐਪਲੀਕੇਸ਼ਨ ਇਨ ਪ੍ਰੋਸੈਸ ਆ ਜਾਂ ਤੁਸੀਂ ਕੋਈ ਵੀ ਐਪਲੀਕੇਸ਼ਨ ਕਰ ਰਹੇ ਹੋ ਕੈਨੇਡਾ ਦੇ ਨਾਲ IRCC ਦੇ ਨਾਲ ਮੇਕ ਸ਼ੋਰ ਤੁਸੀਂ ਆਪਣੇ ਬਾਇਓਮੈਟ੍ਰਿਕਸ ਦੀ ਅਪਾਇੰਟਮੈਂਟ ASAP ਸਕੇਡਿਊਲ ਕਰਵਾਓ ਓਕੇ ਪਰ ਇਹ ਜਿਹੜੀ ਇਨਸਟਰਕਸ਼ਨ ਹੈ ਇਹਨਾਂ ਨੂੰ IRCC ਵਾਲੇ ਆਟੋਮੈਟਿਕਲੀ ਪ੍ਰੋਵਾਈਡ ਕਰਦੇ ਹੋਣੇ ਆ ਦਾ ਮੂਮੈਂਟ ਯੂ ਫਾਈਲ ਐਨ ਐਪਲੀਕੇਸ਼ਨ ਕਿ ਯੈਸ ਆਹ ਸੈਂਟਰਸ ਹੈਗੇ ਆ ਦਿਸ ਇਜ਼ ਵੇਅਰ ਯੂ ਆਰ ਗੋਇੰਗ ਐਂਡ ਸਬਮਿਟਿੰਗ ਯੂਰ ਬਾਇਓਮੈਟ੍ਰਿਕਸ ਡਾਟਾ ਜੀ ਬਾਇਓਮੈਟ੍ਰਿਕਸ ਦਾ ਸਿਰਫ ਇਹ ਹੁੰਦਾ ਨਾ ਕਿ when they have an appointment ਜਦੋਂ ਤੁਹਾਡੀ schedule appointment ਹੋਗੀ ਜਿਹੜੇ ਰਿਜ਼ਲਟਸ ਆ ਜਸਟ ਲਾਈਕ ਮੈਡੀਕਲ ਉਹ ਤਾਂ IRCC ਨੂੰ ਖੁਦ ਹੀ ਸਬਮਿਟ ਕਰਵਾ ਦਿੰਦੇ ਨੇ ਉਹ ਸੈਂਟਰਸ ਵਿਲ ਸਬਮਿਟ ਦ ਰਿਜ਼ਲਟਸ ਜੀ practice so these are basically RCMP recognized labs ਜੀ ਠੀਕ ਹੈ ਜੀ ਮੇਰੇ ਇੱਕ ਦੋਸਤ ਨੇ ਜੀ ਹੁਣ ਤਾਂ ਦੋਸਤ ਨੇ ਉੱਥੇ ਯੂਨੀਵਰਸਿਟੀ 'ਚ ਮੇਰੇ ਟੀਚਰ ਹੁੰਦੇ ਸੀਗੇ ਉਹਨਾਂ ਦੀ ਵੀ ਇੱਥੇ RCMP ਰਿਕਗਨਾਈਜ਼ਡ ਲੈਬ ਹੈਗੀ ਸਕਾਰਬੋਰੋ 'ਚ ਪਤਾ ਨਹੀਂ ਤੁਸੀਂ ਉਹਦਾ ਨਾਮ ਸੁਣਿਆ ਇਟ ਇਜ਼ ਕਾਲਡ ਵਰਲਡ ਵਾਈਡ ਫੋਰੈਂਸਿਕ ਸਾਇੰਸ ਸਰਵਿਸਿਜ਼ WWFS ਤੁਸੀਂ ਗੂਗਲ ਕਰੋ ਹਾਂਜੀ No, that's good to know. ਮੇਰੇ ਕੋਲ ਕਾਫੀ clients ਆਉਂਦੇ ਨੇ I'll make sure ਕਿ I can just pass on those leads to them ਕਿਉਂਕਿ ਕਾਫੀ they are authorized by RCMP to run those fingerprint ਤਸਵੀਰਾਂ ਵਗੈਰਾ ਵੀ ਖਿੱਚਦੇ ਆ ਬਾਇਓਮੈਟ੍ਰਿਕਸ ਕਿਉਂਕਿ ਸਾਡਾ ਤਾਂ ਕੰਮ ਹੀ ਉੱਥੇ ਹੀ ਹੁੰਦਾ ਸੀ ਇੰਡੀਆ 'ਚ we used to analyze handwritings fingerprints so we know how it works ਉਹਨਾਂ ਨੇ ਇੱਥੇ ਫਿਰ ਮੇਰਾ ਖਿਆਲ ਪਰਮਿਸ਼ਨ ਲੈ ਲਈ RCMP ਰਿਕੋਗਨੀਸ਼ਨ ਲੈ ਲਈ ਹੈ ਐਕ੍ਰੈਡਿਟਡ ਹੈ ਉਹਨਾਂ ਦੇ ਵਰਲਡ ਵਾਈਡ ਫੋਰੈਂਸਿਕ ਸਾਇੰਸ ਸਰਵਿਸਿਜ਼ ਮਿਸਟਰ ਅਤੁਲ ਸਿੰਗਲਾ ਨਾਮ ਹੈ ਮਿਸਟਰ ਕਹਿੰਦੇ ਡਾਕਟਰ ਕਹਿ ਲਈ ਡਾਕਟਰ ਅਤੁਲ ਸਿੰਗਲਾ PhD ਨੇ ਸੋ ਹੀ ਇਜ਼ ਡਨ ਲੋਟ ਆਫ ਵਰਕ ਹੇਅਰ ਇਨ ਸਕਾਰਬਰੋ ਉਹਨਾਂ ਨੇ ਬ੍ਰਾਂਚ ਮਿਸਿਸਾਗਾ ਵੀ ਖੋਲ੍ਹੀ ਸੀ ਹੁਣ ਪਤਾ ਨਹੀਂ ਰੈਪ ਅਪ ਕਰਕੇ ਇੱਥੇ US ਖੋਲ੍ਹੀ ਹੈ ਕਿਧਰੇ ਸੋ ਉਹਨਾਂ ਦੀ ਬੇਟੀ ਚਲਾਉਂਦੀ ਹੈ ਅਤੇ I will try to bring him on board one day Sure. ਤੇ ਜਿਹੜੀ ਕਾਸਟ ਹੁੰਦੀ ਹੈ ਸਾਰੀ ਨੇਚਰਲੀ ਐਪਲੀਕੈਂਟ ਹੀ ਬੀਅਰ ਕਰਦਾ ਕਿ ਇਹ ਸੈਂਟਰਸ ਹੈਗੇ ਆ ਤੁਸੀਂ ਇੱਥੇ ਜਾ ਕੇ ਆਪਣਾ ਕਰਨਾ ਬਾਇਓਮੈਟ੍ਰਿਕਸ ਸਬਮਿਟ ਕਰਾ ਕੇ ਆਉਣੇ ਹਾਂਜੀ the applicant has to bear the cost. ਓਕੇ ਦੈਟਸ ਗੁੱਡ ਇਹ ਟੈਂਪਰੇਰੀ ਫੋਰਨ ਵਰਕਰ ਬਾਰੇ ਹੋਰ ਕੀ ਤੁਸੀਂ ਮਤਲਬ ਸਾਨੂੰ ਦੱਸ ਸਕਦੇ ਹੋ ਇਹਦੇ ਬਾਰੇ ਹਾਂਜੀ so temporary foreign worker ਇੱਕ general definition ਆ for any worker yeah I would say कि anybody who is on a temporary status in Canada student visa holders visitor visa holders and even refugee claimants they are temporary foreign workers as well open work permit holders closed work permit holders anybody who does not have PR card just to put it in simple words would be a temporary foreign worker in the country ਬੜੀ ਵਧੀਆ ਗੱਲ ਹੈ ਜੀ ਨਾਲ ਲੇਟੈਸਟ ਅਪਡੇਟ ਆਈ ਹਲ ਤਾਂ ਇਟਸ ਕਹਿੰਦੇ ਆ ਕਿ ਹਾਰਟ ਆਫ ਦਾ ਸਟੋਵ ਵਾਲੀ ਗੱਲ ਹੈ It was just updated yesterday कि policy revoke हो चुकी है now make sure कि भी जिन्हां दी express entries भी application express entry profiles भी ने या कोई होर भी application pursue कर रहे ने then they have to get the biometrics क्योंकि मैं recently study permit the application की थी last week and girl she's based in Canada मतलब she's on a visitor visa and there is a way to get the visitor visa converted into study visa so I never submitted her biometrics because of this policy जी ਮਤਲਬ ਵਿਜ਼ਟਰ ਵੀਜ਼ਾ ਜਿਹੜੇ ਆ ਉਹਨਾਂ ਨੂੰ ਵੀ ਬਾਇਓਮੈਟ੍ਰਿਕਸ ਦੇਣੇ ਪੈਣੇ ਆਪਣੇ ਇਹ ਨਹੀਂਗਾ ਕਿ ਐਨੀਵਨ ਹੂ ਕਮਸ ਹੇਅਰ be a visitor be a student be on a temporary work permit they have to go through this what you call biometrics loophole not loophole hoop they have to jump through it not sorry ਮੇਰੀ ਜ਼ੁਬਾਨ ਟੇਢੀ ਹੋ ਜਾਂਦੀ ਤੇ ਤੁਹਾਡੇ ਮੈਂ ਦੇਖ ਰਿਹਾ ਤੁਹਾਡੇ ਵੈਬਸਾਈਟ ਉੱਤੇ ਤੇ ਪ੍ਰੈਕਟਿਸ ਇੰਨੀ ਜ਼ਿਆਦਾ ਮੈਨੂੰ ਸਮਝ ਨਹੀਂ ਆਉਂਦਾ ਕਿ ਤੁਸੀਂ ਰੋਟੀ ਵੀ ਖਾਂਦੇ ਹੋਵੋਗੇ ਕਿ ਲੋਕਾਂ ਦੀ ਸੇਵਾ ਹੀ ਕਰਦੇ ਰਹਿੰਦੇ 24 ਘੰਟੇ ਕੋਈ ਛੱਡਿਆ ਨਹੀਂਗਾ ਜਿਹੜੇ ਤੁਸੀਂ ਕਵਰ ਨਾ ਕਿਸੇ ਨੂੰ ਕਰ ਸਕਦੇ ਹੋਵੋ
ਤੇ ਅੱਜ ਕੱਲ ਬੇਸਿਕਲੀ ਕਿਸ ਕੈਟਾਗਰੀ ਦੇ ਲੋਕੀ ਜ਼ਿਆਦਾ ਅਪਲਾਈ ਕਰ ਰਹੇ ਹੈ? ਇਜ਼ ਇਟ ਜਸਟ ਸਟੂਡੈਂਟਸ? ਯੈਸ, ਕਿਉਂਕਿ ਇੰਡੀਆ ਤੋਂ ਅੱਜ ਵੀ ਇਫ ਆਈ ਟਾਕ ਅਬਾਊਟ ਦੀ ਐਪਲੀਕੇਸ਼ਨਸ, ਜੇ ਆਪਾਂ ਸੈਗਰੀਗੇਸ਼ਨ ਕਰਨੀ ਹੋਵੇ, ਟਾਪ ਮੋਸਟ ਸਟੂਡੈਂਟ ਵੀਜ਼ਾ, ਉਸ ਤੋਂ ਬਾਅਦ ਵਰਕ ਪਰਮਿਟ ਐਪਲੀਕੇਸ਼ਨਸ ਆ ਰਹੀਆਂ ਨੇ, ਐਂਡ ਉਸ ਤੋਂ ਬਾਅਦ ਵਿਜ਼ਿਟਰ ਵੀਜ਼ਾ ਦੀ ਐਪਲੀਕੇਸ਼ਨਸ ਆ ਰਹੀਆਂ। ਇੱਕ ਹੋਰ ਵੀ ਕੈਟੇਗਰੀ ਆ ਜਿਹਨੂੰ ਆਪਾਂ ਰਿਫਿਊਜੀ ਕਲੇਮੈਂਟਸ ਕਹਿ ਰਹੇ ਹਾਂ। ਹਿਊਮੈਨਿਟੇਰੀਅਨ ਐਂਡ ਕੰਪੈਸ਼ਨੇਟ ਦਾ ਆਈ ਥਿੰਕ ਜ਼ਿਆਦਾ ਨਹੀਂ ਨੌਲੇਜ ਹੈਗੀ, ਸੋ ਪੀਪਲ ਆਈ ਮੀਨ people are not even attracted to that category, ਪਰ ਜਿਹੜੀ ਸਭ ਤੋਂ ਜ਼ਿਆਦਾ ਇਸ ਵੇਲੇ ਐਪਲੀਕੇਸ਼ਨਸ ਲੱਗ ਰਹੀਆਂ ਨੇ ਸਪੈਸ਼ਲੀ ਫਰਮ ਪੰਜਾਬ, that is for student visa। ਜਸਟ ਜਿਵੇਂ ਆਪਾਂ ਸਟੂਡੈਂਟ ਵੀਜ਼ਾ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਕਾਫੀ ਵਾਰੀ ਡਿਸਕਸ ਕੀਤਾ ਆ, ਜਸਟ ਟੂ refresh the memories ਕਿ PTEs and PTEs has been accepted for both student visa applications ਵੀ ਹੋ ਗਈਆਂ, work permit applications ਵੀ ਹੋ ਗਈਆਂ। ਤਾਂ ਮੈਂ ਪਰਸਨਲੀ ਆਪਣੇ ਕਲਾਇੰਟਸ ਨੂੰ ਕਾਫੀ ਰਿਕਮੈਂਡ ਕੀਤਾ ਕਿ stick to PTE if you can, and everybody is like, ma'am, hanji, that is pretty easy. I don't know, for some reason everybody has given me that feedback only, कि it's very easy comparatively। Very nice. Very nice. Well, you know what, we can still live, ਥੋੜੀ ਬਹੁਤ ਸਾਨੂੰ ਅੰਗਰੇਜ਼ੀ 100% ਨਾ ਵੀ ਆਉਂਦੇ, we can still do a decent job with 75% English proficiency। ਅਸੀਂ ਕਿਹੜਾ ਇੱਥੇ ਜੰਮੇ ਪਲੇ ਕਿ ਸਾਨੂੰ ਇਹਨਾਂ ਦੀ ਅੰਗਰੇਜ਼ੀ ਸਮਝ ਆਉਣੀ ਹੈ? ਸਾਡੇ ਤਾਂ ਅੰਗਰੇਜ਼ੀ ਜਿਹੜੀ ਹੈ ਜਿੱਦਾਂ ਦੀ ਹੈਗੀ ਹੈ, ਬ੍ਰਿਟਿਸ਼ ਐਕਸੈਂਟ ਹੈਗਾ, ਇਟ ਵਿਲ ਰੇਅਰਲੀ ਗੋ ਅਵੇ। ਮੈਂ ਤਾਂ ਕਹਿੰਦਾ ਬਲਕਿ ਜਿਹਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ ਉਹਨਾਂ ਨੂੰ ਬੁਲਾਉਣ ਇੱਥੇ, ਸਾਲ ਦਾ ਉਹਨੂੰ ਕੋਰਸ ਕਰਾਉਣ, ਉਹਦਾ ਐਕਸੈਂਟ ਵੀ ਜਿਹੜਾ ਕੈਨੇਡੀਅਨ ਹੋ ਜਾਣਾ। ਮੇਰੀ ਵਾਈਫ ਨੈਵਰ ਨਿਊ ਹਾਊ ਟੂ ਡਰਾਈਵ। ਅਸੀਂ ਉਹਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਇੱਥੇ ਲਾਇਸੈਂਸ ਲਿਆ ਉਹਦਾ ਲਾਇਸੈਂਸ ਪਹਿਲਾਂ ਆ ਗਿਆ, ਮੇਰਾ ਬਾਅਦ 'ਚ ਆਇਆ। ਉਹ ਕਹਿੰਦਾ ਜੀ ਇਹਨਾਂ ਨੂੰ ਸਿਖਾਉਣਾ ਜ਼ਿਆਦਾ ਸੌਖਾ, ਕਿਉਂਕਿ ਸ਼ੀ ਡਜ਼ਨਟ ਹੈਵ ਐਨੀ ਪ੍ਰਾਇਰ ਨੌਲੇਜ। ਇਹਨਾਂ ਦੀ ਮੈਮਰੀ ਕਹਿੰਦਾ ਸੀ ਇਰੇਜ਼ ਨਹੀਂ ਕਰਨੀ ਪੈ ਰਹੀ। ਤੇਰੀ ਕਹਿੰਦਾ ਪ੍ਰੋਬਲਮ ਇਹ ਹੈ ਕਿ ਤੂੰ ਗੱਡੀ ਬਹੁਤ ਜ਼ਿਆਦਾ ਚਲਾਈ ਇੰਡੀਆ 'ਚ, ਹੁਣ ਉਹ ਮੈਮਰੀ ਨੂੰ ਰਿਮੂਵ ਕਰਕੇ ਨਵਾਂ ਡਾਟਾ ਫੀਡ ਕਰਨਾ ਜ਼ਿਆਦਾ ਔਖਾ ਲੱਗ ਰਿਹਾ। ਸੋ ਉਹ ਕਹਿੰਦਾ ਮੈਨੂੰ ਤੇਰੇ ਤੇ ਡਬਲ ਮਿਹਨਤ ਕਰਨੀ ਪੈ ਰਹੀ। ਸੋ ਸਹੀ ਗੱਲ ਹੈ, ਤੁਸੀਂ ਯਕੀਨ ਨਹੀਂ ਮੰਨਣਾ, ਇੱਕ ਦਿਨ ਮੈਂ ਰੋਂਗ ਲੇਨ 'ਚ ਗੱਡੀ ਡਰਾਈਵ ਕਰਨ ਲੱਗ ਗਿਆ, ਇੱਥੇ ਹੀ ਆਪਣੇ ਟਾਰਬਰਮ, ਤੇ ਮੈਨੂੰ ਸੜਕ ਦਾ ਨਾਂ ਨਹੀਂ ਆ ਰਿਹਾ, ਰਾਈਟ ਆਫਟਰ ਏਅਰਪੋਰਟ। ਉਹ ਮੈਂ ਕਿਸੇ ਸ਼ੋਰੂਮ 'ਚ ਨਿਕਲਿਆ, ਸਟਾਰਟ ਡਰਾਈਵਿੰਗ ਦਾ ਰੋਂਗ ਲੇਨ। ਅੱਗੇ ਕਾਰ ਆ ਰਹੀ ਹੈ ਤੇ ਮੈਂ ਸੋਚ ਰਿਹਾ ਕਾਰ ਵਾਲਾ ਗਲਤ ਪਾਸੇ ਕਿਉਂ ਡਰਾਈਵ ਕਰ ਰਿਹਾ। ਉਹ ਵਿਚਕਾਰ ਡਿਵਾਈਡਰ ਸੀਗਾ, ਲੱਕੀਲੀ ਮੇਰੇ ਬ੍ਰੇਨ ਨੇ ਮੈਨੂੰ ਕਿਹਾ ਵੀ ਮੈਂ ਹੀ ਗਲਤ ਹਾਂ, ਐਂਡ ਆਈ ਕੁਡ ਜਸਟ ਚੇਂਜ ਲੇਨ ਜਸਟ ਬਿਫੋਰ ਦਾ ਡਿਵਾਈਡਰ, ਨਹੀਂ ਤਾਂ ਮੈਂ ਡਿਵਾਈਡਰ 'ਚ ਹਿੱਟ ਹੋ ਜਾਣਾ ਸੀਗਾ। ਉਹ ਇੱਦਾਂ ਕਲੀਅਰ ਕਰਨਾ ਮੁਸ਼ਕਿਲ ਹੁੰਦਾ। ਹੁਣ ਜਿਹੜੇ ਬੰਦੇ ਉੱਥੋਂ ਆਈਲੈਟ ਕਰਕੇ ਵੀ ਆਉਂਦੇ ਆ, ਉਹ ਵਿਚਾਰੇ ਪਹਿਲਾਂ ਅੰਗਰੇਜ਼ੀ ਮਨ 'ਚ ਸੋਚਦੇ ਆ, ਪੰਜਾਬੀ ਤੋਂ ਟਰਾਂਸਲੇਟ ਕਰਕੇ ਫਿਰ ਉਹ ਬੋਲਦੇ ਆ। ਜਿਹੜਾ ਪ੍ਰੋਸੈਸ ਹੈ ਨਾ ਡਿਲੇ ਹੋ ਜਾਂਦਾ, ਇਟਸ ਲਾਈਕ 3G ਨੈਟਵਰਕ, ਜਦ ਤੱਕ ਡਿਲੀਵਰ ਹੁੰਦੀ ਹੈ ਉਹ ਤਾਂ ਅਗਲਾ ਕਿਤੇ ਕਿਤੇ ਚਲਾ ਜਾਂਦਾ। I know, I know. Especially ਹੁਣ ਤਾਂ there has been I would say ਕਿ ਜਦੋਂ ਮੈਂ I came here 10 years ago, ਉਸ ਟਾਈਮ ਤੇ ਵੀ ਜਿਹੜੀ ਹੁਣ ਬਿਕਾਜ਼ ਮੇਰੀ ਸਾਰੀ ਸਕੂਲਿੰਗ ਜਿਹੜੀ ਆ ਪੰਜਾਬ ਤੋਂ ਕਨਵੈਂਟ ਸਕੂਲ ਦੀ ਆ। ਸੋ ਰਿਮੈਂਬਰ ਸਾਡੇ ਸਕੂਲ ਦੇ ਵਿੱਚ ਕੀ ਹੁੰਦਾ ਸੀ ਕਿ ਇਫ ਵੀ ਵਿਲ ਲਾਈਕ ਫॉर ਇੰਸਟੈਂਸ ਜੇ ਮੈਂ ਪੰਜਾਬੀ ਬੋਲ ਰਹੀ ਹਾਂ, ਪੰਜਾਬੀ ਤਾਂ ਵਾਸ ਨੈਵਰ ਅਲਾਉਡ। You are supposed to speak English. If not English, you can only speak Hindi during ਜਿਹੜਾ ਤੁਹਾਡਾ class, whenever you take a even Hindi ਜਾਂ ਪੰਜਾਬੀ class, you can speak Hindi or Punjabi. So ਪੰਜਾਬ ਦੇ ਵਿੱਚ ਜੇ ਆਪਾਂ ਇਹ ਗੱਲ ਕਰੀਏ, we were mentally prepared। ਸਾਨੂੰ ਸਾਰਿਆਂ ਨੂੰ ਇਹ mental preparation ਪਹਿਲਾਂ ਤੋਂ ਦਿੱਤੀ ਗਈ ਹੈ ਕਿ ਨਹੀਂ, one way or the other ਤੁਸੀਂ ਸਭ ਨੇ abroad ਹੀ settle ਹੋਣਾ ਆ, and you have to just keep your foundation strong। ਪਤਾ ਨਹੀਂ ਤੁਸੀਂ ਤੁਹਾਡੀ ਆਪਣੀ 5ਵੀਂ 5th 6th ਗ੍ਰੇਡ 'ਚ ਤੁਹਾਨੂੰ ਯਾਦ ਆ ਤੁਹਾਡੀ ਫੀਸ ਕਿੰਨੀ ਕੁ ਹੋਏਗੀ? I have no idea, ਮੈਂ ਕਦੇ ਆਪਣੇ ਪੈਰੈਂਟਸ ਤੋਂ ਪੁੱਛਿਆ ਵੀ ਨਹੀਂ ਐਕਚੁਅਲੀ। ਓਕੇ, ਸਾਡੀ ਉਹਦੀ ਫੀਸ ਹੁੰਦੀ ਸੀਗੀ ਮੇਰਾ ਖਿਆਲ 6 ਪੈਸੇ ਕਿ 8 ਪੈਸੇ। ਵਾਓ। ਅਸੀਂ 6 ਪੈਸੇ ਦਿੰਦੇ ਸੀ ਇੱਕ ਮਹੀਨੇ ਦੇ, ਜਿਹੜੀ ਸਾਡੀ ਮੰਥਲੀ ਫੀਸ ਜਾਂਦੀ ਸੀ। ਕਈ ਵਾਰੀ ਨਾ ਵੀ ਹੋਣ ਤੇ ਟੀਚਰ ਆਪਣੇ ਕੋਲ ਹੀ ਵਿਚਾਰੀ ਪੇ ਕਰ ਦਿੰਦੇ ਸੀ ਕਿ ਚਲ ਠੀਕ ਹੈ ਤੇਰੀ ਫੀਸ ਪੇ ਕਰ ਦਿੱਤੀ, ਡੋਂਟ ਵਰੀ ਅਬਾਊਟ ਦੈਟ। ਜਦੋਂ ਮੈਂ ਆਪਣੀ ਬੇਟੀ ਨੂੰ ਐਡਮਿਟ ਕਰਾਇਆ ਕਨਵੈਂਟ ਸਕੂਲ, ਸੈਕਰਡ ਹਾਰਟ ਕਨਵੈਂਟ ਸਕੂਲ 'ਚ ਪੜ੍ਹੀ ਮੇਰੀ ਬੇਟੀ, ਦੋਨੇ ਉੱਥੇ ਸੀਗੀਆਂ ਚੰਡੀਗੜ੍ਹ, ਮੈਨੂੰ ਸੈਕਟਰ ਭੁੱਲ ਗਿਆ ਕਿਹੜਾ ਸੀਗਾ, ਤੇ ਵਨ ਆਫ ਦਾ ਰਿਨਾਊਂਡ ਇੰਸਟੀਚਿਊਟ ਸੀਗਾ ਉੱਥੇ। ਉੱਥੇ ਉਹਦੀ ਜਿਹੜੀ ਫੀਸ ਸੀ ਮੇਰੇ ਖਿਆਲ 400 ਕਿ 500 ਰੁਪਇਆ ਸੀਗੀ।
ਉਹ ਕਿੰਨੇ ਹੀ ਉਹਦੇ ਐਨੂਅਲ ਚਾਰਜਿਸ, ਫਿਰ ਟ੍ਰਿਪ ਚਾਰਜਿਸ, ਫਿਰ ਆਹ ਐਕਟੀਵਿਟੀ ਚਾਰਜਿਸ। ਮੈਂ ਕਹਿੰਦਾ ਸੀ ਬੇੜੀਆਂ ਨੂੰ, ਮੈਂ ਕਿਹਾ ਪੁੱਤਰ ਮੇਰੀ ਨਾ 6 ਪੈਸੇ ਤੋਂ 12 ਪੈਸੇ ਤੋਂ ਉੱਪਰ ਕਦੇ ਫੀਸ ਹੋਈ ਨਹੀਂ ਪੰਜਾਬੀ ਸਕੂਲ, ਸਾਡੇ ਸਰਕਾਰੀ ਸਕੂਲ ਦੀ। ਹੁਣ ਤਾਂ ਖੈਰ ਮੈਨੂੰ ਪਤਾ ਨਹੀਂ ਕੀ ਹੈਗੀ ਆ, ਬਟ ਦੈਟ ਇਜ਼ ਹਾਊ ਓਲਡ ਆਈ ਐਮ। Actually, Punjab, just like I don't want to talk about education sector, but one way or the other, ਜੇ ਤੁਸੀਂ ਕਿਸੇ ਵੀ private school ਚ Canada ਵੀ ਜਾਂਦੇ ਹੋ, still expenses, we have to bear the expenses, ਇਟਸ and ਰੀਲੀ ਐਕਸਪੈਂਸਿਵ। right. ਪਰ ਇਹ ਚੰਗੀ ਗੱਲ ਹੈ ਜੀ। ਤਾਂ ਮੈਨੂੰ ਇਹ ਚੰਗੀ ਲੱਗੀ ਕਿ ਹੁਣ ਉਹਨਾਂ ਨੇ ਜਿਹੜਾ ਜਦੋਂ ਵੀ ਕੀਤਾ, ਮੇਰੇ ਤਾਂ ਨੌਲੇਜ ਅੱਜ ਹੀ ਹੈ ਕਿ ਓਪਨ ਵਰਕ ਪਰਮਿਟ ਦਾ ਆਪਸ਼ਨ ਹੈਗਾ ਲੋਕਾਂ ਦੇ ਕੋਲ। ਜੇ ਉਹ ਵਰਕ ਪਲੇਸ ਹਰਾਸਮੈਂਟ ਹੁੰਦੀ ਹੈ, ਦੇ ਕੈਨ ਆਲਵੇਜ਼ ਗੈਦਰ ਐਨਫ ਐਵੀਡੈਂਸ and file convert their closed into open work permit, which is great news. At least ਕਿਸੇ ਦਾ ਜਿਹਨੂੰ ਕਹਿੰਦੇ ਨਾ ਸ਼ੋਸ਼ਣ ਨਹੀਂ ਹੋ ਰਿਹਾ, which is a biggest crime against humanity. ਮੈਂ ਬੜਾ ਸਖਤ ਖਿਲਾਫ ਹਾਂ ਜੀ ਜਿਹੜੀ ਐਕਸਪਲੋਇਟੇਸ਼ਨ ਆ ਉਹਦੇ ਖਿਲਾਫ। ਆਮ ਵੈਰੀ ਵੋਕਲ ਅਬਾਊਟ ਐਕਸਪਲੋਇਟੇਸ਼ਨ। ਮੇਰਾ ਭਾਵੇਂ ਲੱਖਾਂ ਡਾਲਰ ਦਾ ਨੁਕਸਾਨ ਹੋ ਜੇ, ਜੇ ਮੈਨੂੰ ਕੋਈ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ, ਆਈ ਜਸਟ ਰਿਫਿਊਜ਼ ਟੂ ਐਕਸੈਪਟ ਇਟ। ਦਿਸ ਇਜ਼ ਮਾਈ ਪਰਸਨਲ ਮਾਈਂਡ ਸੈਟ। ਭਾਵੇਂ ਜੋ ਮਰਜ਼ੀ ਹੋ ਜੇ, ਆਈ ਵਿਲ ਨੈਵਰ ਐਕਸੈਪਟ ਦੈਟ। ਮੈਨੂੰ ਪਿੱਛੇ ਕਿਸੇ ਨੇ ਥ੍ਰੈਟ ਦਿੱਤੀ ਕਿ ਤੂੰ ਮੇਰੇ ਨਾਲ ਆਹ ਕੀਤਾ, ਮੈਂ ਆਹ ਕਰ ਦੂੰਗਾ, ਮੈਂ ਰੇਡੀਓ ਸਟੇਸ਼ਨ ਚੱਲ ਜੂੰਗਾ। ਮੈਂ ਉਹਨੂੰ ਕਿਹਾ ਬਾਈ ਆਲ ਮੀਨਸ ਪਲੀਜ਼ ਗੋ ਦੇਅਰ, ਐਂਡ ਆਈ ਡੋਂਟ ਵਾਂਟ ਟੂ ਹੀਅਰ ਦੈਟ ਕਾਈਂਡ ਆਫ ਡਾਇਲੋਗ ਫਰੋਮ ਐਨੀਵਨ। ਸਾਨੂੰ ਉੱਠਣਾ ਚਾਹੀਦਾ। ਐਕਸਪਲੋਇਟੇਸ਼ਨ ਨੂੰ ਇੱਕੋ ਤਰੀਕੇ ਨਾਲ ਖਤਮ ਕੀਤਾ ਜਾ ਸਕਦਾ ਜੇ ਲੋਕੀ ਖੁਦ ਖੜੇ ਹੋ ਜਾਣ। ਸਟੂਡੈਂਟ ਬਹੁਤ ਐਕਸਪਲੋਇਟ ਹੋ ਰਿਹਾ ਜੀ, ਸਟੂਡੈਂਟ ਨੂੰ ਅੱਜ ਵੀ ਐਕਸਪਲੋਇਟ ਕੀਤਾ ਜਾ ਰਿਹਾ। ਉਹਨਾਂ ਨੂੰ ਪਤਾ ਹੀ ਨਹੀਂ ਰੂਲਸ ਕੀ ਹੈਗੇ। ਜਿਨ੍ਹਾਂ ਨੂੰ ਰੋਡ 'ਤੇ ਗੱਡੀ ਚਲਾਉਣ ਦਾ ਐਕਸਪੀਰੀਅੰਸ ਨਹੀਂ ਗਾ, ਲਾਜ਼ ਨਹੀਂ 100% ਪਤਾ, ਲਾਇਸੈਂਸ ਹੈਗੇ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਬੁਲੇਵਾਰਡ ਉੱਤੇ ਰਾਤ ਨੂੰ ਗੱਡੀ ਪਾਰਕ ਨਹੀਂ ਕਰ ਸਕਦੇ। ਆਹ ਜਿਹੜੇ ਵਰਕ ਪਲੇਸ ਰਿਲੇਟਿਡ ਬਾਇਲਾਜ਼ ਹੈ ਤਾਂ ਬੜੀ ਵੱਡੀ ਗੱਲ ਹੈ। ਇਹਨਾਂ ਬਾਰੇ ਜਾਣਕਾਰੀ ਕਿੱਥੋਂ ਲੈਣੀ ਹੈ? ਤਾਂ ਵਿਚਾਰੇ ਜਾਂਦੇ ਆ, ਕੰਮ ਕਰਦੇ ਆ ਜਾਂਦੇ ਆ, ਸ਼ਾਮ ਨੂੰ 2-4 ਬੀਅਰ ਦਾ ਬੋਤਲਾਂ ਚੱਕੀਆਂ, ਕਿਤੇ ਫੜੇ ਗਏ, ਜੇ ਸਿੱਧੇ ਪਹੁੰਚ ਗਏ ਘਰ ਠੀਕ ਆ। ਆਹੀ ਕੁਛ ਆ, ਫਿਰ ਹੁੜਦੰਗ ਮਚਾ ਲਿਆ। ਇਹਨਾਂ ਦੀ ਐਕਸਪਲੋਇਟੇਸ਼ਨ ਇੰਨੀ ਜ਼ਿਆਦਾ, ਰੈਸਟੋਰੈਂਟ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ। ਐਂਡ ਆਈ ਸੀ ਦੈਟ ਐਂਡ ਆਈ ਟਾਕ ਟੂ ਦੈਮ। ਉਹ ਵਿਚਾਰੇ ਕਲਪਦੇ ਆ, ਪਰ ਕੀ ਕਰੀਏ, ਕਿਤੇ ਕੰਮ ਕਰਨੇ ਇਹਨਾਂ ਉਹਨਾਂ ਲੋਕਾਂ ਨੇ। Yeah, even ਜਿਹੜੇ DUI, drinking under influence, ਸਭ ਤੋਂ ਜ਼ਿਆਦਾ charges ਨੇ। I don't want to pinpoint, but international students are worse, matlab they are the number one crime committers for DUI, drinking under ਜੀ influence. And ਬਿਲਕੁਲ। let me just add on, ਇਹਦੇ ਨਾਲ ਕੀ ਹੁੰਦਾ ਹੈ ਤਾਂ even if you're a PR, right, ਜੇ ਤੁਸੀਂ Canadian citizen is a different story, ਜੇ ਤੁਸੀਂ ਤੁਹਾਡੇ ਕੋਲ Canadian passport ਨਹੀਂ ਹੈ, but even if you're PR, your PR can be revoked, and this is like a serious charge. So मेरी international students ਨੂੰ ਇਹੀ request ਹੈ ਕਿ follow the guidelines, follow the rules. You have been given a golden opportunity to come and get a better ਆਪਣੀ ਲਾਈਫ ਦਾ ਕੁਝ ਇੱਕ better future ਬਣਾਉਣ ਲਈ ਆਏ ਹੋ, so let's focus on that. And this is something ਜਿਹੜੀ why I feel it personally, because I came to this country as a student too, but ਸਾਡੇ time ਤੇ things were different. We were very ਮਤਲਬ ਅਸੀਂ to the point ਸਾਰੇ ਚੱਲੇ ਹੋਏ ਆ. We were just focused with our careers, and I wish all the best to every listener who is an international student trying to get to next step, that is to permanent residence. Well, nice of you to say that, ਕਿਉਂਕਿ ਇਹ ਬੜੀ ਕੌਸ਼ਨ ਜ਼ਰੂਰੀ ਹੈ। ਜੇ ਤੁਹਾਨੂੰ ਕਾਨੂੰਨ ਬਾਰੇ ਨਹੀਂ ਪਤਾ, ਵਰਕ ਪਲੇਸ ਬਾਰੇ ਨਹੀਂ ਪਤਾ, ਹਾਲਾਂਕਿ ਰਿਸੋਰਸਿਸ ਬਹੁਤ ਜ਼ਿਆਦਾ, ਬਟ it needs time to go through them. It needs someone to interpret those things to them. ਕਈ ਅੱਖਰ ਬਿਲਕੁਲ ਨਵੇਂ ਹੈ, ਨਹੀਂ ਸਮਝ ਆਉਂਦੇ। It's always better to reach out to someone and ask for advice. Even ਤੁਸੀਂ ਆਪਣੇ ਪ੍ਰੋਫੈਸਰ ਨੂੰ ਪੁੱਛ ਸਕਦੇ ਹੋ ਆ ਕੇ ਸਰ ਇਹਦਾ ਕੀ ਮਤਲਬ ਹੈਗਾ, and I think they will be very forthcoming, ਕਿਉਂਕਿ ਉਹਨਾਂ ਨੂੰ ਵੀ ਚੰਗਾ ਲੱਗਦਾ ਕਿ someone is trying to be a better person. Why not? By all means, reach out to someone and take advice. Thank you very much, Gurleen ji. So nice of you. You always bring some fresh news on this program, and I'm so glad that you joined today. Thank you very much. Take care. Thank you so much, Mr. Paul ji. Thank you so much. Take care. Bye-bye. ਇਹ ਸੀ ਸਾਡੇ ਨਾਲ ਗੁਰਲੀਨ ਔਜਲਾ ਜੀ। ਤੁਸੀਂ ਇਹਨਾਂ ਨੂੰ ਰੀਚ ਆਊਟ ਕਰਨਾ ਜੀ, ਇਹਨਾਂ ਦਾ ਵੈਬਸਾਈਟ 'ਤੇ ਚੱਲ ਜਾਓ, fourwayimmigration.com ਇਹਨਾਂ ਦਾ ਵੈਬਸਾਈਟ ਆ। 2 ਫੋਨ ਨੰਬਰ ਇਹਨਾਂ ਦੇ ਹੈਗੇ ਆ, 647
465889 63999819992। ਇਹਨਾਂ ਨੂੰ ਪੁੱਛੋਗੇ ਇਹਨਾਂ ਨੇ ਆਪ ਕਨਫਿਊਜ਼ ਹੋ ਜਾਣਾ ਕਈ ਵਾਰੀ ਸੋ ਇਸ ਲਈ fourwayimmigration.com immigration there's no s behind it fourwayimmigration.com ਤੇ ਜਾ ਕੇ ਇਹਨਾਂ ਨਾਲ ਆਪਣੀ ਅਪਾਇੰਟਮੈਂਟ ਸੈੱਟ ਕਰੋ, ਜਾਣਕਾਰੀ ਲਵੋ ਕਿੱਦਾਂ ਬਿਹਤਰ ਤੇ ਸਹੀ ਤਰੀਕੇ ਨਾਲ ਤੁਸੀਂ ਕੈਨੇਡਾ 'ਚ ਆ ਸਕਦੇ ਹੋ। ਤੋ ਸਾਡਾ ਹਵਾਲਾ ਜ਼ਰੂਰ ਦਿਓ ਕਿ PC24 RE TV ਤੋਂ ਸੁਣ ਕੇ ਆਏ ਆ ਤੇ ਤੁਹਾਨੂੰ ਸ਼ਾਇਦ ਹੋਰ ਬਿਹਤਰ ਤੋਂ ਬਿਹਤਰ ਸੇਵਾਵਾਂ ਪ੍ਰੋਵਾਈਡ ਕਰਨ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਨ ਦੀ ਆਗਿਆ ਲਵਾਂਗੇ ਜੀ। ਜਾਣ ਤੋਂ ਪਹਿਲਾਂ ਹਮੇਸ਼ਾ ਵਾਂਗ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ 'ਚ ਸ਼ਰੀਕ ਹੋਵਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਗਵਾ ਲਿਆ ਜੀ। ਪਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ, ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਨੂੰ ਇਸ ਜਿਹੜਾ ਸਦਮੇ ਆ ਉਹਦੇ ਵਿੱਚੋਂ ਬਾਹਰ ਕੱਢੇ ਤੇ ਤੁਸੀਂ ਆਪਣੇ ਰਸਤੇ ਤੇ ਜੋ ਤੁਹਾਡੀ ਯਾਤਰਾ, ਜੋ ਤੁਸੀਂ ਕੰਮ ਕਰਨੇ ਆ ਉਹ ਕਰੋ ਤੇ ਆਪਣੀ ਯਾਤਰਾ ਸਫਲ ਕਰੋ। ਆਗਿਆ ਦਿਓ ਜੀ। ਕੱਲ ਮਿਲਾਂਗੇ ਤੁਹਾਨੂੰ 10:30 ਵਜੇ ਕਮਲਜੀਤ ਬੋਲਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।